ਸੋ ਸੁਣ ਗੁਰਮਖ ਨਾਮ ਸਭ ਬਿਨ ਸੇ ਹੋਮੇ ਪਾਪਾ ਜਪ ਹਰ ਹਰ ਜਪ ਹਰ ਹਰ ਨਾਮ ਮੇਰਾ ਮਨ ਪਾਇਆ RAM ਮੁਕ ਗੁਰਮਖ ਮੁਕ ਗੁਰਮਖ ਜਪ ਸਭ ਰੋਗ ਗਵਾਇਆ RAM ਗੁਰਮਖ ਜਪ ਸਭ ਰੋਗ ਗਵਾਇਆ ਅਰੋਗਤ ਭਏ ਸਰੀਰ ਆਨੰਦ ਅਨਸਾਰ ਸਮਾਧਰਣ ਲਾਗੀ ਹਾਰ ਜਪਿਆ ਗਹਿਰ ਗੰਮੀਰਾ ਜਾਤ ਅਜਾਤ ਨਾਮ ਨਾਮ ਜਿਨ ਧਿਆਇਆ ਤਿਨ ਪਰਮ ਪਦਾਰਥ ਪਾਇਆ ਜਪ ਹਰ ਹਰ ਜਪ ਹਰ ਹਰ ਨਾਮ ਮੇਰਾ ਮਨ ਪਾਇਆ ਹਰ ਧਾਰੂ ਹਰ ਧਾਰੂ ਕਿਰਪਾ ਕਰ ਕਿਰਪਾ ਲੇ ਹੋ ਬਾਰੇ RAM ਹਮ ਪਾਪੀ ਹਮ ਪਾਪੀ ਨਿਰਗੁਣ ਦੀਨ ਤੁਮਾਰੇ RAM ਹਮ ਬਾਬੀ ਨਿਰਗੁਣ ਦੀਨ ਤੇ ਮਾਰੇ ਹਰ ਦਾ ਯਾਲ ਸਰਣਾਇਆ ਤੂ ਦੁਖ ਪੰਜਨ ਸਰਬ ਸੁਖ ਦਾਤਾ ਹਮ ਬਾਥਰ ਤਰੇ ਤਰਾਇਆ ਸਤਿਗੁਰ ਭੇਟ RAM ਰਸ ਪਾਇਆ ਜਨ ਨਾਨਕ ਨਾਮ ਉਧਾਰੇ ਹਰ ਧਾਰੂ ਹਰ ਧਾਰੂ ਕਿਰਪਾ ਕਰ ਕਿਰਪਾ ਲੇਹੁ ਓ ਬਾਰੇ RAM ਵੱਡਹਾਂਸ ਮਹੱਲਾ ਚੌਥਾ ਘੋੜੀਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਦੇਹ ਤੇਜਣ ਜੀ RAM ਉਪਾਇਆ RAM ਧਨਮਾਨਸ ਜਨਮ ਪੁਨ ਪਾਇਆ RAM ਮਾਨਸ ਜਨਮ ਵੱਡ ਪੁੰਨੇ ਪਾਇਆ ਦੇਹ ਸੁਕੰਚਨ ਚੰਗੜੀਆ ਗੁਰਮਖ ਰੰਗ ਚਲੂਲਾ ਪਾਵੇ ਹਾਰ ਹਾਰੋ ਹਰ ਨਵ ਰੰਗੜੀਆ ਇਹ ਦੇਹ ਸੋ ਬੰਕੀ ਜੇਤ ਹਰ ਜਾਪੀ ਹਰ ਨਾਮ ਸੁਹਾਵੀਆ ਵਟ ਭਾਗੀ ਪਾਈ ਨਾਮ ਸਖਾਈ ਜਨ ਨਾਨਕ ਰਾਮ ਉਪਾਈਆ ਦੇਹ ਪਾਵਉ ਜੀਨ 부ਜ ਟੰਗਾ ਰਾਮ ਚੜ ਲੰਗਾ ਜੀ ਬਖਮ ਭਿਆਂਗਾ ਰਾਮ ਬਖਮ ਭਿਆਂਗਾ ਅਨਤ ਤਰੰਗਾ ਗੁਰਮਖ ਪਾਰ ਲੰਗਾਏ ਹਰ ਬੋਹਤ ਚੜ ਬਟ ਭਾਗੀ ਲੰਗਾ ਗੁਰਖੇ ਬਟ ਸਭ ਦੇ ਤੜਾਏ ਆਨੰਦਨ ਹਰ ਰੰਗ ਹਰ ਗੁਣ ਗਾਵੈ ਹਰ ਰੰਗੀ ਹਰ ਰੰਗਾ ਜਨ ਨਾਨਕ ਨਿਰਵਾਣ ਪਦ ਪਾਇਆ ਹਰ ਉਤਮ ਹਰ ਪਦ ਚੰਗਾ ਕੜਿਆਲ ਮੁਖੇ ਗੁਰ ਗਿਆਨ ੜਟਾਇਆ ਰਾਮ ਤਨ ਪ੍ਰੇਮ ਹਰ ਚਾਵਕ ਲਾਇਆ ਰਾਮ ਤਨ ਪ੍ਰੇਮ ਹਰ ਹਰ ਲਾਏ ਚਾਪਕ ਮਨ ਜਿਣੈ ਗੁਰਮਖ ਜੀਤਿਆ ਅ ਘੜੋ ਕਢਾਵੈ ਸਤ ਪਾਵੈ ਅਪਿਉ ਹਰ ਰਸ ਪੀਤੇਆ ਸੁਰਨ ਸਰਬਨ ਬਾਣੀ ਗੁਰਬਖਾਣੀ ਹਰ ਰੰਗ ਤੁਰੀ ਚੜਾਇਆ ਮਹਾ ਮਾਰਗ ਪੰਥ ਵਿਖੜਾ ਜਨ ਨਾਨਕ ਪਾਰ ਲੰਘਾਇਆ ਘੋੜੀ ਤੇਜਣ ਦੇਹ RAM ਉਪਾਇਆ RAM ਜਿਤ ਹਾਰ ਕਬ ਜਾਪੈ ਸਾ ਧੰਨ ਧੰਨ ਤੁਖਾਈਆ RAM ਜੇ ਤੋ ਹਰ ਪ੍ਰਭ ਜਾਪਿਆ ਸਾ ਧੰਨ ਸਾਬਾ ਸਹ ਧੁਰ ਪਾਇਆ ਕਿਰਤ ਜੁੜੰਦਾ ਚੜ ਦੇਹੜ ਘੋੜੀ ਬਖਮ ਲੰਘਾਏ ਮਿਲ ਗੁਰਮੁਖ ਪਰਮਾਨੰਦ ਦਾ ਹਰ ਹਰ ਕਾਜ ਰਚਾਇਆ ਪੂਰੇ ਮਿਲ ਸੰਤ ਜਨਾ ਜੰਜ ਆਈ ਰੰਝਾਨ ਨਾਨਕ ਹਰ ਵਰ ਪਾਇਆ ਮੰਗਲ ਮਿਲ ਸੰਤ ਜਨਾ ਬਧਾਈ ਵਟ ਹੰਸ ਮਹੱਲਾ ਚੌਥਾ ਦੇਹ ਤੇਜਣੜੀ ਹਰ ਹਰ ਨਾਵ ਰੰਗਿਆ RAM ਗੁਰ ਗਿਆਨ ਗੁਰੂ ਹਰ ਮੰਗਿਆ RAM ਜਾਨੇ ਮੰਗੀ ਹਰ ਕਥਾ ਚੰਗੀ ਹਰ ਨਾਮ ਗਾਤ ਮਿਤ ਜਾਣੀਆਂ ਸਭ ਜਨਮ ਸਫਲਿਓ ਕੀਆ ਕਰਤੈ ਹਰ ਰਾਮ ਨਾਮ ਖਾੜੀਆਂ ਹਰ ਰਾਮ ਨਾਮ ਸਲਾਹੇ ਹਰ ਪ੍ਰਭ ਹਰ ਭਗਤ ਹਰ ਜਨ ਮੰਗੀਆਂ ਜਨ ਕਹੈ ਨਾਨਕ ਸੁਣੋ ਸੰਤੋ ਹਰ ਭਗਤ ਗੋਬਿੰਦ ਚੰਗੀਆਂ ਦੇਹ ਕੰਚਨ ਜੀਨ ਸੁਵਿਨਾ ਰਾਮ ਜੜ ਹਰ ਹਰ ਨਾਮ ਰਤਨ ਨਾਮ ਜੜ ਨਾਮ ਰਤਨ ਗੋਬਿੰਦ ਪਾਇਆ ਹਰ ਮਿਲੇ ਹਰ ਗੁਣ ਸੁਖ ਕਣੀ ਗੁਰ ਸਬਦ ਪਾਇਆ ਹਰ ਨਾਮ ਤੇ ਆਇਆ ਵਡਪਾਗੀ ਹਰ ਰੰਗ ਹਰ ਬਣੇ ਹਰ ਮੇਲੇ ਸੁਆਮੀ ਅੰਤਰ ਜਾਮੀ ਅਰਮਲੇ ਸੁਆਮੀ ਅੰਤਰਜਾਮੀ ਹਰਨਾਮ ਤਨ ਹਰਨਾਮ ਨਗਨੀ ਨਾਵ ਰੰਗੀਆਂ ਨਾਨਕ ਵਿਖਾਣੇ ਨਾਮ ਜਾਣੇ ਹਰਨਾਮ ਹਰ ਪ੍ਰਭ ਮੰਗੀਆਂ ਕੜਿਆਲ ਮੁਖੇ ਗੁਰ ਅੰਕ ਸਪਾਇਆ ਰਾਮ ਮਨ ਮੈਗਲ ਗੁਰ ਸਬਦ ਵਸਿਆ ਵਸਵਾਇਆ ਰਾਮ ਮਨ ਵਸਗਤ ਆਇਆ ਪਰਮ ਪਦ ਪਾਇਆ ਸਾਤਨ ਕੰਤ ਪਿਆਰੀ ਅੰਤਰ ਪ੍ਰੇਮ ਲੱਗਾ ਹਰ ਸੇਤੀ ਕਰ ਸੋਹ ਹੈ ਹਰ ਪ੍ਰਭ ਨਾਰੀ ਹਰ ਰੰਗ ਰਾਤੀ ਸਹਜੇ ਮਾਤੀ ਹਰ ਪ੍ਰਭ ਹਰ ਹਰ ਪਾਇਆ ਨਾਨਕ ਜਨ ਹਰ ਅਰਦਾਸ ਕਹਿ ਤਵਟ ਭਾਗੀ ਹਰ ਹਰ ਧਿਆਇਆ ਦੇਹ ਘੋੜੀ ਜੀ ਜਿਤ ਹਰ ਪਾਇਆ RAM ਮਿਲ ਸਤਿਗੁਰ ਜੀ ਮੰਗਲ ਗਾਇਆ RAM ਹਰ ਗਾਏ ਮੰਗਲ RAM ਨਾਮ ਹਰ ਸੇਵ ਸੇਵਕ ਸੇਵਕੀ ਪ੍ਰਭ ਜਾਇ ਪਾਵੈ ਪਾਵੈ ਰੰਗ ਮਹਿਲੀ ਹਰ ਰੰਗ ਮਾਨ ਰੰਗ ਕੀ ਗੁਣ RAM ਗਾਏ ਮਨ ਸੁਭਾਏ ਹਰ ਗੁਰਮਤੀ ਮਨ ਧਿਆਇਆ ਜਨ ਨਾਨਕ ਹਰ ਕਿਰਪਾ ਧਾਰੀ ਦੇਹ ਘੋੜੀ ਚੜ ਹਰ ਪਾਇਆ ਰਾਗ ਬਢੰਸ ਮਹੱਲਾ ਪੰਜਵਾ ਛੰਤ ਘਰ ਚੌਥਾ ਇਕ ਓੰਕਾਰ ਸਤਿਗੁਰ ਪ੍ਰਸਾਦ ਗੁਰਮਨ ਲੱਧਾ ਜੀ RAM ਪਿਆਰਾ RAM ਇਹੋ ਤਨ ਮਨ ਦਿੱਤੜਾ ਬਾਰੂ ਬਾਰਾ RAM ਤਨ ਮਨ ਦਿੱਤਾ ਪਪ ਜਲ ਜਿਤਾ ਚੁਕੀ ਕਾਣ ਜਮਾਣੀ ਅਸਰਤੀਆ ਅੰਮ੍ਰਿਤ ਪੀਆ ਰਹਿਆ ਆਮਣ ਜਾਣੀ ਸੋ ਕਰਲਦਾ ਸਹਿਜ ਸਮੱਧਾ ਹਰ ਕਾ ਨਾਮ ਆਧਾਰਾ ਕਹੋ ਨਾਨਕ ਸੁਖ ਮਾਣੇ ਰਲੀਆਂ ਗੁਰ ਪੂਰੇ ਕਾਉਨ ਆਉ ਸਕਾਰਾ ਸੁਣ ਸੱਜਣ ਜੀ ਮੈੜੜੇ ਮੀਤਾ RAM ਗੁਰ ਮੰਤਰ ਸਬਦ ਸੱਚ ਦਿੱਤਾ RAM ਗੋਸਾ ਸੱਚ ਸਬਦ ਧਿਆਇਆ ਮੰਗਲ ਗਾਇਆ ਚੁੱਕੇ ਮਨ ਹੋਂ ਦੇਸਾ ਸੋ ਪਰਵ ਪਾਇਆ ਕਤਹਿ ਨਾ ਜਾਇਆ ਸਦਾ ਸਦਾ ਸੰਗ ਬੈਸਾ ਪ੍ਰਭ ਜੀ ਪਾਣਾ ਸੱਚਾ ਮਾਣਾ ਪ੍ਰਭ ਹਾਰ ਧਨ ਸਹਜੇ ਦੀ ਤਕ ਹੋ ਨਾਨਕ ਤਿਸ ਜਨ ਬਲਿਹਾਰੀ ਤੇਰਾ ਦਾਨ ਸਭ ਨਹੀਂ ਹਾਲੀ ਤਾ ਹੋ ਤੋ ਪਾਣਾ ਤਾਂ ਤ੍ਰਿਪਤ ਅਗਾਏ RAM ਮਨthia ਠੰਡਾ ਸਭ ਤ੍ਰਿਸ਼ਣ ਬਚਾਏ RAM ਮਨthia ਠੰਡਾ ਚੁੱਕੀ ਡੰਜਾ ਪਾਇਆ ਬਹੁਤ ਖਜ਼ਾਨਾ ਸਿੱਖ ਸੇਵਕ ਸਭ ਕੁੰਚਣ ਲੱਗੇ ਹਾਂ ਸਤਿਗੁਰ ਕਹਿ ਕੁਰਬਾਨਾ ਨਿਰਪਉ ਭਏ ਖਸਮ ਰੰਗ ਰਾਤੇ ਜਮ ਕੀ ਤਰਾ ਸਭਝਾਏ ਨਾਨਕ ਦਾਸ ਸਦਾ ਸੰਗ ਸੇਵਕ ਤੇਰੀ ਭਗਤ ਕਰਾਉਣ ਦੇ ਬਲਾਏ ਪੂਰੀ ਆਸਾ ਜੀ ਮਨਸਾ ਮੇਰੇ RAM ਮੋਹਿ ਨਿਰਗੁਣ ਜੀਓ ਸਭ ਗੁਣ ਤੇਰੇ RAM ਸਭ ਗੁਣ ਤੇਰੇ ਠਾਕੁਰ ਮੇਰੇ ਕਿਰਤ ਮੁਖ ਤੁਦ ਸਲਾਹੀ ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ ਬਖਸ ਲੀਖ ਨਮਾਹੀ ਨਾਉ ਨਿਤ ਪਾਈ ਵਜੀ ਵਧਾਈ ਵਾਜੇ ਆ ਨਾ ਤੂਰੇ ਕਹੋ ਨਾਨਕ ਮੈਂ ਵਾਰ ਘਰ ਪਾਇਆ ਮੇਰੇ ਲਾਥੇ ਜੀ ਸਗਲ ਬਸੂਰੇ ਸਲੋਕ ਕਿਆ ਸੁਣੇ ਤੋ ਕੂੜ ਵੰਜਨ ਪਵਨ ਝੁਲਾ ਰਿਆ ਨਾਨਕ ਸੁਣੀਰ ਤੇ ਪ੍ਰਵਾਣ ਜੋ ਸੁਣੇਂ ਤੇ ਸਚ ਤਣੀ ਚੰਤ ਤਿਨ ਕੋਲ ਕਮਾਈ ਜਿਨ ਪ੍ਰਭ ਸਰੂਪਣੀ ਸੁਨਿਆ ਆਰਾਮ ਸੇ ਸੱਜ ਸੁਹਿਲੇ ਜਿਨ ਹਾਰ ਹਰ ਰਸਨਾ ਭਣਿਆ ਆਰਾਮ ਸੇ ਸੱਜ ਸੁਹਿਲੇ ਗੁਣੇ ਮੂਲੇ ਜਗਤ ਉਧਾਰਨ ਆਏ ਪੈ ਬੋਹਿਤ ਸਾਗਰ ਪ੍ਰਭ ਚਰਣ ਬਾ ਬੋਹਿਤ ਸਾਗਰ ਪ੍ਰਭ ਚਰਣਾ ਕੀਤੇ ਪਾਰ ਲਗਾਏ ਜਿਨ ਕੋ ਕਿਰਪਾ ਕਰੀ ਮੀਰਾ ਠਾਕੁਰ ਤੈਨ ਕਾ ਲੇਖਾ ਨ ਗਣਿਆ ਕਹੋ ਨਾਨਕ ਤਿਸ ਕੋਲ ਕਮਾਈ ਜੇਨ ਪ੍ਰਭ ਸਰਵਣੀ ਸੁਣਿਆ ਸ਼ਲੋਕ ਲੋਣ ਲੋਈ ਡਿਠ ਪਿਆਸ ਨ ਬੁਝੈ ਮੂਕਣੀ ਨਾਨਕ ਸੇ ਅਖੜੀਆਂ ਬਿਆਨ ਜਿਨੀ ਦਸੰਦੋ ਮਾਪੇਰੀ ਛੰਤ ਜਿਨੀ ਹਰ ਪ੍ਰਭ ਡਿਟਾ ਤੈਨ ਕੁਰਬਾਨੀ RAM ਸੇ ਸੱਚੇ ਦਰਗੇ ਭਾਣੇ RAM ਠਾਕੁਰ ਮਾਨੇ ਸੇ ਪ੍ਰਧਾਨੇ ਹਰ ਸੇ ਤੀਰੰਗ ਰਾਤੇ ਹਾਰ ਰਸ ਹਗਾਏ ਸਹਿਜ ਸਮਾਏ ਘਾਟ ਘਟਰ ਮਈਆ ਜਾਤੇ ਸਹੀ ਸੱਜਣ ਸੰਤ ਸੇ ਸੁਖੀਏ ਠਾਕੁਰ ਆਪਣੇ ਭਾਣੇ ਕਹੋ ਨਾਨਕ ਜਿਨ ਹਰ ਪ੍ਰਭ ਡਿਠਾ ਤਿੰਨ ਕਾ ਸਤਿਗੁਰ ਬਾਣੇ ਸਲੋਕ ਦੇਹ ਅੰਧਾਰੀ ਅੰਧ ਸੁਣੀ ਨਾਮ ਵਿਹੂਣੀਆਂ ਨਾਨਕ ਸਫਲ ਜਨਮ ਜਾ ਘਟ ਉਠਾ ਸੱਚ ਤਣੀ ਛੰਤ ਤਿੰਨ ਖੰਨੀਆਂ ਬੰਜਾ ਜਿਨ ਮੇਰਾ ਹਰ ਪ੍ਰਭ ਡਿਠਾ ਰਾਮ ਜਨ ਚਾਖਿਆ ਹਉ ਜਾਨੁ ਚਾਰਿ ਕੋ ਘਰੁ ਕੋ ਗਾਨੀ ਹਰਿ ਹਰਿ ਅਮਰਿਤ ਮੀਠਾ RAM ਹਰਿ ਬਨਹਿ ਮੀਠਾ ਪ੍ਰਭੂ ਠੂਠਾ ਅਮਿਆ ਬੂਠਾ ਸੁਖ ਭਏ ਦੁਖ ਨਾਸ ਭਰਮ ਬਿਨਾਸ ਤਨ ਤੇ ਜਪ ਜਗਦੀਸ ਈ ਜਗ ਜਗਦੀਸ ਈ ਸਹ ਜੈ ਜੈ ਮੋਹ ਰਹਿਤ ਬਿਕਾਰ ਥਾਕੇ ਪੰਜ ਤੇ ਸੰਗ ਤੂਟਾ ਕੋ ਨਾਨਕ ਤਨਖਨੀ ਅਬੰਜਾ ਜਨ ਘਟ ਮੇਰਾ ਹਰ ਪ੍ਰਭੂ ਠਾ ਸ਼ਲੋਕ ਜੋ ਲੋੜੀ ਦੇ RAM ਸੇਵਕ ਸਈ ਕਾਂਢਿਆ ਨਾਨਕ ਜਾਣੇ ਸਤ ਸਾਈ ਸੰਤਨ ਬਾਹਰਾ ਸ਼ੰਤ ਮੇਲ ਜਲ ਜਲੇ ਘਟਾਨਾ RAM ਸੰਗ ਜੋਤੀ ਜੋਤ ਮਿਲਾਨਾ RAM ਸਮਾਇ ਪੂਰਨ ਪੁਰਖ ਕਰਤੇ ਆਪ ਆਪੇ ਜਾਣੀਐ ਤਹ ਸੁਨ ਸਹਿਜ ਸਮਾਧ ਲਾਗੀ ਏਕ ਏਕ ਵਖਾਣੀ ਆਪ ਕੋ ਬਤਾ ਆਪ ਮੁਕਤ ਆਪ ਆਪ ਵਖਾਨਾ ਨਾਨਕ ਪ੍ਰਮਾਪ ਗੁਣ ਬਿਨਾਸੀ ਮੇਲ ਜਲ ਜਲੇ ਘਟਾਨਾ ਬੜਹੰਸ ਮਹੱਲਾ ਪੰਜਵਾ ਪ੍ਰਭ ਕਰਨ ਕਾਰਨ ਸਮਰੱਥਾ RAM ਰਖ ਜਗਤ ਸਗਲ ਦੇਹ ਹਥਾਰਾਮ ਸਮਰੱਥ ਸਰਣਾ ਜੋਗ ਸੁਆਮੀ ਕਿਰਪਾ ਨਿਧ ਸੁਖ ਦਾਤਾ ਹਉ ਗੁਰ ਬਾਣੀ ਦਾਸ ਤੇਰੇ ਜਿਨੀ ਏਕ ਪਛਾਤਾ ਵਰਨ ਚਿਹ ਨਾ ਜਾਏ ਲਖਿਆ ਕਥਨ ਤੇ ਕਥਾ ਬਿਨਵੰਤ ਨਾਨਕ ਸੁਣਾ ਬਿਨੰਤੀ ਪ੍ਰਭ ਕਰਨ ਕਰਨ ਸਮਰਥਾ ਇਹ ਜੀ ਤੇਰੇ ਤੂ ਕਰਤਾ RAM ਪ੍ਰਭ ਦੁਖ ਦਰਦ ਭ੍ਰਮ ਹਰਤਾ RAM ਭ੍ਰਮ ਦੁਖ ਦਰਦ ਨਿਵਾਰ ਖਿਨ ਮਹਿ ਰਖ ਲਿਓ ਦੀਨ ਦਇਆਲਾ ਮਾਤ ਪਿਤਾ ਸਵਾਮੀ ਸੱਜਣ ਸਭ ਜਗਤ ਬਾਲ ਗੋਪਾਲਾ ਜੋ ਸਰਣ ਆਵੇ ਗੁਣ ਨਿਧਾਨ ਪਾਵੈ ਸੋ ਬਹੁੜਾ ਜਨਮ ਨਾ ਮਰਤਾ ਬਿਨਵੰਤ ਨਾਨਕ ਦਾਸ ਤੇਰਾ ਸਭ ਜੀ ਤੇਰੇ ਤੂ ਕਰਤਾ ਆਠ ਪਹਿਰ ਹਰ ਤੇ ਆਈਐ RAM ਮਾਨ ਚੇੜਾ ਫਲ ਪਾਈਐ RAM ਮਾਨ ਚੇ ਪਾਈਐ ਪ੍ਰਭ ਤੇ ਆਈਐ ਮਿਟੇ ਜਮ ਕੇ ਤਰਾਸਾ ਗੋਬਿੰਦ ਗਾਇਆ ਸਾਧ ਸੰਗਾਇਆ ਭਾਈ ਪੂਰਨ ਆਸਾ ਤਾਜ ਮਾਨ ਮੋਹ ਵਿਕਾਰ ਸਗਲੇ ਪ੍ਰਭ ਕੈ ਮਨ ਪਾਈਐ ਬਰਮੰਤ ਨਾਨਕ ਦਿਨ ਸ ਰੈਣੀ ਸਦਾ ਹਰ ਹਰ ਤੇ ਆਈਐ ਦਾਰ ਵਜੇ ਅਨੰਤ ਬਾਜੇ RAM ਘਟ ਘਟ ਹਰ ਗੋਬਿੰਦ ਗਾਜੇ RAM ਗੋਬਿੰਦ ਗਾਜੇ ਸਦਾ ਬਰਾਜੇ ਅਗਮ ਗੁਚ ਰੂਚਾ ਗੁਣ ਬੇਅੰਤ ਕਿਛ ਕਹਿਣ ਨ ਜਾਏ ਕੋਈ ਨਾ ਸਕੈ ਪਹੂਚਾ ਆਪ ਉਪਾਏ ਆਪ ਪ੍ਰਤਪਾਲੇ ਜੀ ਜੰਤ ਸਭ ਸਾਜੇ ਬਿਦੇਮੰਤ ਨਾਨਕ ਸੁਕਾ ਨਾਮੇ ਭਗਤੀ ਦਰਬਜੇ ਅਨਹਦ ਬਾਜੇ ਰਾਗ ਵਡਹੰਸ ਮਹੱਲਾ ਪਹਿਲਾ ਘਰ ਪੰਜਵਾ ਲਾਹਣੀਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਧੰਨ ਸਰਿੰਦਾ ਸੱਚਾ ਪਾਤਸ਼ਾਹ ਜਿਨ ਜਗਤੰਦੇ ਲਾਇਆ ਮਹੌਲਤ ਪੁੰਨੀ ਪਾਈ ਭਰੀ ਜਾਨੀੜਾ ਘਤ ਚਲਾਇਆ ਜਾਨੀ ਘਤ ਚਲਾਇਆ ਲਿਖਿਆ ਆਇਆ ਰੁੰਨੇ ਵੀਰ ਸਬਾਏ ਕਾਇਆ ਹੰਸthia ਵੇ ਛੋੜਾ ਜਾਂ ਦਿਨ ਪੁੰਨੀ ਮੇਰੀ ਮਾਏ ਦੇਹ ਲਿਖਿਆ ਦੇਹ ਪਾਇਆ ਜਿਹ ਪਰਉਕਮਾਇਆ ਤਨ ਸਰੰਦਾ ਸੱਚਾ ਪਾਤਸ਼ਾਹ ਜਿਨ ਜਗਤੰਦੇ ਲਾਇਆ ਸਾਹਿਬ ਸਿਮਰਿ ਹੋ ਮੇਰੇ ਭਾਈ ਹੋ ਸਭਨਾ ਇਹੋ ਪਾਇਆਣਾ ਇਥੇ ਧੰਦਾ ਕੂੜਾ ਚਾਰ ਦੇਹ ਆਗੇ ਸਰ ਪਰ ਜਾਣਾ ਆਗੇ ਸਰ ਪਰ ਜਾਣਾ ਜੋ ਮਹਿਮਾਨ ਆ ਕਾਹੇ ਗਰਬ ਕੀਜੈ ਜਿਤ ਸੇਵਿਆ ਦਰਗਾ ਸੁਖ ਭਾਈਐ ਨਾਮ ਤਿਸੇ ਕਾਲੀ ਜਾ ਅੱਗੇ ਹੁਕਮ ਨ ਚੱਲੇ ਮੂਲੇ ਸਿਰ ਸਿਰ ਕਿਆ ਬਹਿਾਣਾ ਸਾਹਿਬ ਸਿਮਰਿ ਹੋ ਮੇਰੇ ਭਾਈ ਹੋ ਸਭਨਾ ਇਹੋ ਪਾਇਆਣਾ ਅਨਜੋਤ ਸੁਭਾਵੈ ਸਮਰੱਥ ਸੋਤੀਐ ਹੀਲੜਾ ਇਹੋ ਸੰਸਾਰੋ ਜਲਥਲ ਮਹੀਲ ਰਵ ਰਹਾ ਸਾਚੜਾ ਸਰਜਣਹਾਰੋ ਸਾਚਾ ਸਰਜਣਹਾਰੋ ਲਖੋ ਪਾਰੋ ਤਾਕਾਂਤਨ ਪਾਇਆ ਆਇਆ ਤਨ ਕਾ ਸਫਲ ਭਇਆ ਹੈ ਏਕਮਨ ਜਿਨੀ ਧਿਆਇ ਟਾਹੇ ਟਾਹੇ ਉਸਾਰੇ ਆਪੇ ਹੁਕਮ ਸਵਾਰਨਹਾਰੋ ਜੋਤਿ ਸੁਭਾਵੈ ਸਮਰੱਥ ਸੋਤੀਐ ਹੀਲੜਾ ਇਹੋ ਸੰਸਾਰੋ ਨਾਨਕ ਰੋਣਾ ਬਾਬਾ ਜਾਣੀਐ ਜੇ ਰੂਬੈ ਲਾਇ ਪਿਆਰੋ ਵਾਲਿਬ ਇਹ ਕਾਰਣ ਬਾਬਾ ਰੂਇਐ ਰੂਬਣ ਸਗਲ ਵਿਕਾਰੋ ਰੂਬਣ ਸਗਲ ਵਿਕਾਰੋ ਗਾਫਲ ਸੰਸਾਰੋ ਮਾਇਆ ਕਾਰਣ ਰੂਬੈ ਚੰਗਾ ਮੰਨਦਾ ਕਿਸ ਸੁਝੇ ਨਾਹੀ ਇਹੋ ਤਨ ਏਵੈ ਖੋਬੈ ਇਥੇ ਆਇਆ ਸਭ ਕੁਝ ਅਸੀਂ ਕੂਟ ਕਰੋ ਓੰਕਾਰ ਓ ਨਾਨਕ ਰੋਨਾ ਬਾਬਾ ਜਾਣੀਆਂ ਜੇ ਰੋਵੇ ਲਾਇ ਪਿਆਰੋ ਬਡਹੰਸ ਮਹੱਲਾ ਪਹਿਲਾ ਆਵੋ ਮਿਲੋ ਸਹੀਲੀ ਹੋ ਸੱਚੜਾ ਨਾਮ ਲੈ ਹਾਂ ਰੋਬ ਹੈ ਬਿਰਹਾ ਤਨ ਕਾ ਆਪਣਾ ਸਾਹਿਬ ਸੰਭਾਲੇ ਹਾਂ ਸਾਹਿਬ ਸੰਭਾਲੇ ਹੋ ਪੰਦ ਨਿਹਾਲੇ ਆਸਾਂ ਪੇ ਉਥੇ ਜਾਣਾ ਜਿਸ ਕਾ ਕੀਆ ਤਨਹੀ ਲਿਆ ਹੋਆ ਤਸੈ ਕਾ ਬਾਣਾ ਜੋ ਤਿੰਨ ਕਰ ਪਾਇਆ ਸੋ ਅੱਗੇ ਆਇਆ ਅਸੀਂ ਕੇ ਹੁਕਮ ਕਰੇ ਆਵੋ ਮਿਲੋ ਸਹਿਲੀ ਹੋ ਸੱਚਾ ਨਾਮ ਲਏ ਹਾਂ ਮਾਰਨ ਨ ਮੰਦਾ ਲੋਕਾਂ ਆਖੀਏ ਜੇ ਮਰ ਜਾਣਾ ਐਸਾ ਕੋ ਹੋਵੇ ਸੇਬ ਹੋ ਸਾਹਿਬ ਸਮਰਤ ਆਪਣਾ ਪੰਥ ਸਹਿੇਲਾ ਆਗਾ ਹੋਏ ਪੰਥ ਸਹਿੇਲਾ ਜਾਬ ਤਾ ਫਲ ਪਾਵੋ ਆਗੇ ਮਿਲ ਬਡਾਈ ਭੇਟੇ ਸੋ ਜਾਬ ਸੱਚ ਸਮਾਵੋ ਤਾ ਪਤ ਲਿਖੇ ਭਾਈ ਮਹਿਲੀ ਜਾਏ ਪਾਵੋ ਖਸਮੇ ਭਾਵੋ ਰੰਗ ਸੁਰਲੀਆਂ ਮਾਣੇ ਮਾਰਨ ਨ ਮੰਦਾ ਲੋਕਾਂ ਆਖੀਏ ਜੇ ਕੋਈ ਮਰ ਜਾਣਾ ਮਾਰਨ ਮਨਸਾ ਸੂਰਿਆ ਹੱਕ ਹੈ ਜੇ ਹੋਏ ਮਾਰਨ ਪਰਵਾਣੋ ਸੂਰੇ ਸਈ ਆਗੇ ਆ ਕੀਆ ਦਰਗਹਿ ਪਾਵੈ ਸੱਚੀ ਮਾਣੋ ਦਰਗਹਿ ਮਾਣ ਪਾਵਹਿ ਪਤ ਸੋ ਜਾਵੇ ਆਗੇ ਦੁੱਖ ਨ ਲਾਗੇ ਕਰ ਏਕ ਤੇ ਆਵੇ ਤਾਂ ਫਲ ਪਾਵੈ ਜਿਤ ਸੇ ਵੀ ਆਪੋ ਪਾਗੇ ਉੱਚਾ ਨਹੀਂ ਕਹਿਣਾ ਮਨ ਮੈਂ ਰਹਿਣਾ ਆਪੇ ਜਾਣੇ ਜਾਣੋ ਮਰਨ ਮਨਸਾ ਸੂਰਿਆ ਹੱਕ ਹੈ ਜੇ ਹੋਏ ਮਰੇ ਪਰਵਾਣੂ ਨਾਨਕ ਕਿਸਨੋ ਬਾਬਾ ਰੋਈਆ ਬਾਜੀ ਹੈ ਇਹੋ ਸੰਸਾਰੋ ਕੀਤਾ ਵੇਖਾ ਸਾਹਿਬ ਆਪਣਾ ਕੁਦਰਤ ਕਰੇ ਵਿਚਾਰੋ ਕੁਦਰਤ ਵਿਚਾਰੇ ਧਣ ਧਾਰੇ ਜਿਨ ਕੀਆ ਸੋ ਜਾਣੇ ਆਪੇ ਵੇਖੇ ਆਪੇ ਬੂਝੇ ਆਪੇ ਹੁਕਮ ਪਛਾਨੇ ਜਿਨ ਕਿਛ ਕੀਆ ਸੋ ਹੀ ਜਾਣੇ ਤਾਕਾ ਰੂਪ ਅਪਾਰੋ ਨਾਨਕ ਕਿਸਨੋਂ ਬਾਬਾ ਰੋਈਆ ਬਾਜੀਆ ਇਹੋ ਸੰਸਾਰੋ ਬਡਹੰਸ ਮਹੱਲਾ ਪਹਿਲਾ ਦਖਣੀ ਸੱਚ ਸਰਿੰਦਾ ਸੱਚਾ ਜਾਣੀਆ ਸੱਚੜਾ ਪਰਬਤ ਘਰੋ ਜਿਨੀ ਆਪੀ ਨੇ ਆਪ ਸਾਜਿਆ ਸੱਚੜਾ ਲਖ ਪਰੋ ਦੋਏ ਪੜ ਜੋੜ ਵਿਛੋੜ ਦੋਏ ਪੜ ਜੋੜ ਵਿਛੋੜਿਆ ਨ ਗੁਰਬਿੰਦ ਘਰੋਂ ਧਾਰੋ ਸੂਰਜ ਚੰਦ ਸਿਰਜੈਨੋ ਅਹਨਸ ਚਲਤ ਵਿਚਾਰੋ ਸੱਚੜਾ ਸਾਹਿਬ ਸੱਚ ਤੂ ਸੱਚੜਾ ਦੇਹ ਪਿਆਰੋ ਰਹਾਉ ਤਦ ਸਿਰਜੀ ਮੇਦਨੀ ਦੁਖ ਸੁਖ ਦੇ ਬਣਹਾਰੋ ਨਾਰੀ ਪੁਰਖ ਸਿਰਜੀਆ ਬਖਮਾਇਆ ਮੋਹ ਪਿਆਰੋ ਕਾਣੀ ਬਾਣੀ ਤੇਰੀ ਆਧੇ ਜੀਆ ਆਧਾਰੋ ਕੋਦਰਤ ਤਖਤ ਰਚਾਇਆ ਸਚ ਨਵੇੜਣ ਹਾਰੂ ਆਵਾ ਗਵਨ ਸਿਰਜਿਆ ਤੂ ਥਿਰ ਕਰਨ ਹਾਰੋ ਜਮਨ ਮਰਣਾ ਆਇ ਗਿਆ ਬਦਕ ਜੀਓ ਵਿਕਾਰੋ ਭੂੜੜੇ ਨਾਮ ਵਿਸਾਰਿਆ ਬੂੜੜੇ ਕਿਹਾ ਤਿਸ ਚਾਰੋ ਗੁਣ ਛੋੜ ਵੇਖ ਲੱਧਿਆ ਅਬ ਗੁਣ ਕਾ ਬਣ ਜਾਰੋ ਸਦੜੇ ਆਇਤ ਨਾ ਜਾਣੀਆਂ ਹੁਕਮ ਸੱਚੇ ਕਰਤਾਰੋ ਨਾਨੀ ਪੁਰਖ ਵਿਛੁਣਿਆ ਵਿਛੜਿਆ ਮਿਲਣ ਹਾਰੋ ਰੂਪ ਨ ਜਾਣੇ ਸੁਹਣੀਆਂ ਹੁਕਮ ਬਦੀ ਸਰਕਾਰੋ ਬਾਲਕ ਬਿਰਧ ਨ ਜਾਣਨ ਜਾਣਣੀ ਹੰਬਾਲਕ ਬਿਰਦ ਨ ਜਾਣਨੀ ਤੂੜ ਤੋੜਨ ਹਿਤ ਪਿਆਰੋ ਨਉ ਦਰ ਠਾਕੇ ਹੁਕਮ ਸੱਚਾ ਹਾਂਸ ਗਇਆ ਰਹਿਣਾਰੇ ਸਾਤਨ ਛੁੱਟੀ ਮੁਠੀ ਝੂਠ ਵਿਧਨੀਆਂ ਮਿਰਤਕੜਾ ਅੰਗ ਨੜੇ ਬਾਰੇ ਸੁਰਤ ਮੂਈ ਮਰ ਮਾਈਏ ਮਹਿਲ ਰੁਨੀ ਦਰਬਾਰੇ ਰੋਹਕੰਤ ਮਹਿਲੀਓ ਸੱਚੇ ਕੇ ਗੁਣਸਾਰੇ ਅੰਜਾਲ ਮਲ ਜਾਨੀ ਨਿਵਾਲਿਆ ਕੱਪੜ ਪਟ ਹੰਬਾਰੇ ਵਜੇ ਵਜੇ ਸੱਚੀ ਬਾਣੀਆਂ ਪੰਚ ਮੁਏ ਮਨ ਮਾਰੇ ਜਿਨ ਜਾਨੀ ਵਿਛਣੜੇ ਮੇਰਾ ਮਰਨ ਭਿਆ ਤ੍ਰਿਕ ਜੀਵਨ ਸੰਸਾਰੇ ਜੀਵਤ ਮਰੈ ਸੋ ਜਾਣੀ ਆ ਪਿਰ ਸੱਚ ਦੇ ਹਿਤ ਪਿਆਰੋ ਤੁਸੀਂ ਰੋਭ ਰੋਬਣ ਆਈ ਹੋ ਝੂਠ ਮੁਠੀ ਸੰਸਾਰੇ ਹੋਂ ਮੁੱਠੜੀ ਧੰਦੇ ਧਾਵਣੀਆਂ ਪਿਰ ਛੋੜੇ ਅੜੀ ਵਿਧਨ ਕਰੇ ਘਰ ਘਰ ਕੰਤ ਮਹੇਲੀ ਆ ਰੂੜਾ ਹਿਤ ਪਿਆਰੇ ਮੈਂ ਪਰ ਸੱਚਾ ਸੱਲਾ ਹਣਾ ਹੋਂ ਰਹਿ ਸੜੀਏ ਨਾਮ ਭਤਾਰੇ ਗੁਰ ਮਿਲਿਆ ਵੇਸ ਪਲਟਿਆ ਸਾਤਨ ਸੱਚੀ ਗਾਰੋ ਅਬ ਮਿਲੋ ਸਹੇਲੀ ਹੋ ਸਿਮਰੋ ਸਰਜਣਹਾਰੋ ਬਈਰ ਨਾਮ ਸੁਹਾਗਣੀ ਸੱਚ ਸਵਰਣਹਾਰੋ ਗਾਵੋ ਗੀਤ ਨ ਬਿਰਹੜਾ ਨਾਨਕ ਬ੍ਰਹਮ ਵਿਚਾਰੋ ਵੜਹਾਂਸ ਮਹੱਲਾ ਪਹਿਲਾ ਜਿਨ ਜਗ ਸਿਰਜ ਸਮਾਇਆ ਸੋ ਸਾਹਿਬ ਕੁਦਰਤ ਜਾਣੋ ਬਾ ਸੱਚੜਾ ਦੂਰ ਨ ਭਾਲੀਐ ਘਟ ਘਟ ਸਬਦ ਪਛਾਣੋ ਬਾ ਸੱਚ ਪ੍ਰਸਾਦ ਪਛਾਣੋ ਦੂਰ ਨ ਜਾਣੋ ਜਿਨ ਇਹ ਰਚਨਾ ਰਾਚੀ ਨਾਮ ਧਿਆਏ ਤਾ ਸੁਖ ਪਾਏ ਬਿਨ ਨਾਵੇ ਪਿਟ ਕਾਚੀ ਜਿਨ ਥਾਪੀ ਬਿਦ ਜਾਣੈ ਸੋ ਹੀ ਕਿਆ ਕੋ ਕਹਿ ਵਿਖਾਣੋ ਜਿਨ ਜਗ ਥਾਪ ਬਤਾਇਆ ਜਾਲੂ ਸੋ ਸਾਹਿਬ ਪਰਵਾਣੋ ਬਾਬਾ ਆਇਆ ਹੈ ਉੱਠ ਚਲਣਾ ਅੰਤ ਪੰਧ ਹੈ ਸੰਸਾਰ ਊਵਾ ਸੇਰ ਸਰ ਸੱਚੜਾ ਲਿਖਿਆ ਦੁਖ ਸੁਖ ਪੁਰਬ ਵਿਚਾਰੂ ਬਾ ਦੁਖ ਸੁਖ ਦੀ ਆ ਜੇਹਾ ਕੀਆ ਸੂਰਨ ਬਹਿ ਜੀ ਨਾਲੇ ਜਿਹੇ ਕਰਮ ਕਰਾਇ ਕਰਤਾ ਦੂਜੀ ਕਾਰਨ ਆ ਭਾਲੇ ਆਪ ਨਰਾਲਮ ਧੰਦਾ ਬਾਦੀਕਾਰ ਹੁਕਮ ਛਡਾਵਣ ਹਾਰੂ ਅੱਜ ਕੱਲ ਕਰਦਿਆਂ ਕਾਲ ਵਿਆਪੈ ਹਰਨ ਦੂਜੇ ਭਾਇ ਵਿਕਾਰੂ ਜਮ ਮਾਰਗ ਪੰਥ ਨਾ ਸੋਝੇ ਊਜੜ ਅੰਧ ਕੁਪਾਰੋ ਬਾ ਨਾ ਜਲ ਲੇਫ ਤੁਲਾਈਆ ਨਾਂ ਨਾ ਜਲ ਲੇਪ ਤਲਾਈ ਆਨਾ ਭੋਜਨ ਪ੍ਰਕਾਰੋ ਵਾ ਭੋਜਨ ਪਵਨ ਠੰਡਾ ਪਾਣੀ ਨਾ ਕਾਪੜ ਸੀਗਾ ਰੋ ਗਲ ਸੰਕਲ ਸਿਰ ਮਾਰੇ ਉਪੋ ਨਾ ਦੀਸੈ ਕਰ ਬਾਰੋ ਇਬਕੇ ਰਾਹੇ ਜੰਮਨ ਨਹੀਂ ਪੁਛਤਾਣੀ ਸਿਰ ਭਾਰੋ ਬਿਨ ਸਾਚੇ ਕੋ ਬੇਲੀ ਨਹੀਂ ਸਾਚਾ ਇਹੋ ਵਿਚਾਰੋ ਬਾਬਾ ਰੂਬੇ ਰੂਬੇ ਸੋ ਜਾਣੀ ਹੈ ਮਿਲ ਰੂਬੇ ਗੁਣ ਸਾਰੇ ਵਾ ਰੂਬੇ ਮਾਇਆ ਮੁੱਠੜੀ ਧੰਡੜਾ ਰੂਬਣ ਹਾਰੇ ਵਾ ਤੰਦਾਰੂਪੇ ਮੈਲ ਨਤੂ ਪੈ ਸੁਪਨੰਤਰ ਸੰਸਾਰੋ ਜਿਉ ਬਾਜੀ ਘਰ ਪਰ ਮੈ ਭੂਲੇ ਝੂਠ ਮੁਠੀ ਅਹੰਕਾਰੂ ਆਪੇ ਮਾਰਗ ਪਾਵਣ ਹਾਰਾ ਆਪੇ ਕਰਮ ਕਮਾਏ ਨਾਮ ਰਤੇ ਗੁਰ ਪੂਰੇ ਰਾਖੇ ਨਾਨਕ ਸੱਜ ਸੁਪਾਈ ਵਡਹੰਸ ਮਹੱਲਾ ਪਹਿਲਾ ਬਾਬਾ ਆਇਆ ਹੈ ਉੱਠ ਚੰਨਾ ਇਹੋ ਜਗ ਝੂਠਾ ਪਸਾਰੋ ਵਾ ਸੱਚਾ ਘਰ ਸੱਚੜਾ ਸੇਵੀਐ ਸੱਚਾ ਖਰਾ ਸਚਿਆ ਰੂਪਾ ਕੂੜ ਲੱਭ ਜਾਂ ਥਾਏ ਨਾ ਪਾਸੀ ਅੱਗੇ ਲਹਿਣ ਠਾਉ ਅੰਤਰ ਆਉਨ ਬੈਸਹਿ ਕਹੀਐ ਜਾਂ ਸੁਨਿਐ ਕਰ ਕਾਉ ਜੰਮਣ ਮਰਣ ਵੱਡਾ ਵੇ ਛੋੜਾ ਬਿਨ ਸਜਗ ਸਵਾਏ ਲੱਭ ਧੰਦੇ ਮਾਇਆ ਜਗਤ ਭੁਲਾਇਆ ਕਾਲ ਖੜਾਰੂ ਆਈ ਬਾਬਾ ਆਵਹੁ ਭਾਈ ਹੋ ਗੱਲ ਮਿਲਹਿ ਮੇਲ ਮਿਲ ਦੇਹ ਅਸੀਸਾ ਹੈ ਮਾਬਾ ਸੱਚਾ ਮੇਲ ਨਾ ਚੋਕਹੀਂ ਪ੍ਰੀਤਮ ਕੀ ਆ ਦੇਹ ਅਸੀਸਾ ਹੈ ਅਸੀਸਾ ਦੇਵੋ ਭਗਤ ਕਰੀਬ ਹੋ ਮਿਲਿਆ ਕਾ ਕਿਆ ਮੇਲੂ ਇੱਕ ਭੂਲੇ ਨਾ ਬੋ ਤੇਹ ਹੋ ਤਾਬ ਹੋ ਗੁਰ ਸਬਦੀ ਸੱਚ ਖੇਲੋ ਅੰਜਾਮ ਮਾਰਗ ਨਹੀਂ ਜਾਣਾ ਸਬਦ ਸਮਾਣਾ ਜੁਗ ਜੁਗ ਸਾਚਾ ਬੇਸੇ ਸਾਜਨ ਸਹਿਣ ਮਿਲੋ ਸੰਜੋਗੀ ਗੁਰਮਲ ਖੋਲੇ ਫਾਸੇ ਬਾਬਾ ਨਾਂਗੜਾ ਆਇਆ ਜਗਮਹਿ ਦੁੱਖ ਸੁਖ ਲੀਖ ਲਖਾਇਆ ਲਿਖੇੜਾ ਸਾਹਾ ਨਾ ਟਲੈ ਜਿਹੜਾ ਪੁਰਬ ਕਮਾਇਆ ਬਹਿ ਸਾਚਾ ਲਿਖਿਆ ਅਮਰ ਤੇ ਵਿਖਿਆ ਅਜਤ ਲਾਇਆ ਤਤ ਲਾਗਾ ਕਾਮਣਿਆਰੀ ਕਾਮਣ ਪਾਏ ਬਹੁ ਰੰਗੀ ਗੱਲ ਤਾਗਾ ਹੋਚੀ ਮਤ ਭਇਆ ਮਨ ਹੋਚਾ ਗੋਲ ਸਾਮੱਖੀ ਖਾਇਆ ਨਾਮ ਅਰ ਜਾਦ ਆਇਆ ਕਾਲ ਭੀਤਰ ਨਾਗੋ ਬੰਦ ਚਲਾਇਆ ਬਾਬਰੋ ਜੇ ਕਿਸੈ ਰੋਬਣਾ ਜਾਨੀ ਅਡਾ ਬੰਦ ਪਠਾਇਆ ਹੈ ਲਿਖੇ ਅਡਾ ਲੇਖਨ ਮੇਟੀਆ ਦਰਹਾ ਕਾੜਾ ਆਇਆ ਹੈ ਹਾਕਾਰਾ ਆਇਆ ਜਤ ਸਪਾਇਆ ਰੁਨੇ ਰੋਬਣ ਹਾਰੇ ਪੁੱਤ ਭਾਈ ਪਾ ਤੀਜੇ ਰੋਵੇ ਪ੍ਰੀਤਮ ਆਤ ਪਿਆਰੇ ਭੈ ਰੋਵੇ ਗੁਣਸਾਰ ਸਮਾਲੇ ਕੋ ਮਰੇ ਨਾ ਮੋਇਆ ਨਾਲੇ ਨਾਨਕ ਜੋਗ ਜੋਗ ਜਾਣ ਸੇ ਜਾਣਾ ਰੋਬ へ ਸੱਚ ਸਮਾਲੇ ਵਡਹੰਸ ਮਹੱਲਾ ਤੀਜਾ ਮਹੱਲਾ ਤੀਜਾ ਇੱਕ ਅਹੰਕਾਰ ਸਤਗੁਰ ਪ੍ਰਸਾਦ ਪਰਾਬ ਸਚੜਾ ਹਰਿ ਸਲਾਹੀ ਹੈ ਕਾਰਜ ਸਭ ਕਿਛੁ ਕਰਨਾ ਜੋਗ ਸਾਤਨ ਰੰਨਣਕ ਬਹੁ ਬੈਸੀ ਨਾ ਕਦੇਹ ਨਾ ਕਦੇ ਹੋਗਾ ਸੋਗ ਨਾ ਕਦੇ ਹੋਵੇ ਸੋਗ ਅਨੰਦ ਰਸ ਭੋਗ ਸਾਤਨ ਮਹਿਲ ਸਮਾਣੀ ਜਿਨ ਪ੍ਰਿਯੋ ਜਤਾ ਕਰਮ ਬਧਾਤਾ ਬੋਲੇ ਅੰਮ੍ਰਿਤ ਬਾਣੀ ਗੁਣਮੰਤੀਆ ਗੁਣ ਸਰ ਹੈ ਆਪਣੀ ਇਕੰਤ ਸੰਭਾਲੇ ਨਾ ਕਦੇ ਲਗੈ ਬਿਜੋਗੋ ਸਚੜਾ ਪਿਰਸਾ ਲਾਹੀ ਹੈ ਸਭ ਕਿਛੁ ਕਰਨਾ ਜੋਗ ਸਚੜਾ ਸਾਹਿਬ ਸਭ ਤੋਂ ਬਚਾਣੀ ਆਪ ਪਹਿਲੇ ਮਿਲਾਇ ਸਾਤਨ ਪ੍ਰਖੇ ਰੰਗ ਰਤੀ ਵਿਚੋ ਆਪ ਗਵਾਏ ਵਿਚੋ ਆਪ ਗਵਾਏ ਫਿਰ ਕਾਲ ਨਾ ਖਾਏ ਗੁਰਮੁਖ ਇਕੋ ਜਤਾ ਕਾਮਣੇ ਚ ਪੁੰਨੀ ਅੰਤਰ ਪਿੰਨੀ ਮਿਲਿਆ ਜਗ ਜੀਵਨ ਦਾਤਾ ਸ਼ਬਦ ਰੰਗ ਰਾਤੀ ਜੋਬਨ ਮਾਤੀ ਪਿਰ ਕੈ ਅੰਕ ਸਮਾਏ ਸਚੜਾ ਸਾਹਿਬ ਸਬਤ ਪਛਾਣੀ ਆਪੇ ਲਈ ਮਲਾਏ ਜਿਨੀ ਆਪਣਾ ਕੰਤ ਪਛਾਣਿਆ ਹੋ ਤਿੰਨ ਪੁੱਛੋ ਸੰਤਾ ਜਾਏ ਆਪ ਚੋੜ ਸੇਵਾ ਕਰੀ ਪਿਰ ਸਚੜਾ ਮਿਲੈ ਸਹਿ ਸੁਭਾਈ ਮੇਰੇ ਸਚਾ ਮਿਲੈ ਆਏ ਸੱਚ ਕਮਾਈ ਸੱਚ ਕਮਾਏ ਸੱਚ ਸ਼ਬਦ ਤਨ ਆਤੀ ਕਦੇ ਰਾ ਕਦੇ ਨਾ ਰਾਣ ਸਦਾ ਸੁਹਾਗਣ ਅੰਤਰ ਸਚ ਸਮਾਤੀ ਪਿਰ ਰਹਾ ਪਰਪੂਰੇ ਵੇਖ ਦੂਰੇ ਰੰਗ ਮਾਣੇ ਸਹਿ ਸੁਭਾਏ ਜਿਨੀ ਆਪਣਾ ਕੰਤ ਪਛਾਣਿਆ ਹੋ ਤਿੰਨ ਪੁੱਛੋ ਸੰਤਾ ਜਾਏ ਪਿਰੋਵ ਚੁੰਨੀਆਂ ਭੀ ਮਿਲ ਹੈ ਜੇ ਸਤਿਗੁਰੂ ਲਾਗੈ ਸਾਚੇ ਪਾਏ ਸਤਿਗੁਰ ਸਦਾ ਦਿਆਲ ਹੈ ਅਵਗਣ ਸ਼ਬਦ ਜਲਾਏ ਅਵਗਣ ਸ਼ਬਦ ਜਲਾਏ ਦੂਜਾ ਭਾਉ ਗਵਾਏ ਸੱਚੇ ਹੀ ਸੱਚਰਾਤੀ ਸੱਚੇ ਸ਼ਬਦ ਸਦਾ ਸੁਖ ਉਪਾਇਆ ਹੋ ਮੈਂ ਗਈ ਭਰਾਤੀ ਪਿਰ ਨਰਮਾਇਲ ਸਦਾ ਸੁਖ ਦਾਤਾ ਨਾਨਕ ਸ਼ਬਦ ਮਲਾਏ ਪਿਰੋਵ ਚੁੰਨੀਆਂ ਭੀ ਮਿਲ ਹੈ ਜੇ ਸਤਿਗੁਰੂ ਲਾਗੈ ਸਾਚੇ ਪਾਏ ਬੜਹੰਸ ਮਹੱਲਾ ਤੀਜਾ ਸੁਣਿਓ ਕੰਤ ਮਹੇਲੀ ਹੋ ਪਿਰ ਸੇਵੋ ਸ਼ਬਦ ਵਿਚਾਰ ਅਵਗਣ ਗੰਤੀ ਪਿਰ ਨਾ ਜਾਣੀ ਮੁੱਠੀ ਰੋਗੈ ਕੰਤ ਬਸਾਰ ਰੋਗੈ ਕੰਤ ਸੰਭਾਲ ਸਦਾ ਗੁਣਸਾਰ ਨਾ ਪਿਰ ਮਰੈ ਨ ਜਾਏ ਉ ਗੁਰਮਖ ਜਾਤਾ ਸਭ ਦੇ ਬਚਾਤਾ ਸੱਚੇ ਪ੍ਰੇਮ ਸਮਾਏ ਜਿਨ ਨੂੰ ਆਪਣੇ ਪ੍ਰਣਹੀ ਜਾਤਾ ਕਰਮ ਬਿਦਾਤਾ ਕੂੜ ਮੁੱਠੀ ਕੂੜਿਆਰੇ ਸੁਣਿਓ ਕੰਤ ਮਹੇਲੀ ਹੋ ਪਿਰ ਸੇਵ ਹੋ ਸਬਦ ਵਿਚਾਰੇ ਸਾਬ ਜਗ ਆਪ ਉਪਾਇਉ ਨੋ ਅਵਣ ਜਨ ਸੰਸਾਰਾ ਮਾਇਆ ਮੋਖ ਵਾਇਐ ਨੋ ਮਰ ਜੰਮਿਆ ਬਾਰੋ ਬਾਰਾ ਮਰ ਜੰਮਿਆ ਬਾਰੋ ਬਾਰਾ ਬਧੇ ਵਿਕਾਰਾ ਗਿਆਨ ਵੀ ਹੋਣੀ ਮੁੱਠੀ ਬਿਨ ਸਬਦ ਅਪਿਰਣਾ ਪਾਇਓ ਜਨਮ ਗਵਾਇਓ ਰੂਗੈ ਅਬਗੁਣਿਆਰੀ ਝੂਠੀ ਫੇਰ ਜਗ ਜੀਵਨ ਕਿਸ ਨੋ ਰੋਈਆ ਰੋਵੈ ਕੰਤ ਵਿਸਾਰੇ ਸਾਬ ਜਗ ਆਪੋ ਪਾਇਓ ਨੋ ਆਵਣ ਜਾਣ ਸੰਸਾਰੇ ਸੋ ਪਰ ਸੱਚਾ ਸਦੀ ਸੱਚਾ ਹੈ ਨਾ ਉਹ ਮਰਨ ਜਾਏ ਭੂਲੀ ਫਿਰ ਤਨ ਇਆਣੀਆ ਰੰਡ ਬੈਠੀ ਦੂਜੇ ਪਾਏ ਰੰਡ ਬੈਠੀ ਦੂਜੇ ਪਾਏ ਮਾਇਆ ਮੋਹੇ ਦੁਖ ਪਾਏ ਆਵ ਕਟ ਤਨ ਛੀਜਾ ਜੋ ਕੁਛ ਆਇਆ ਸਭ ਕਿਸ ਜਾਸੀ ਦੁਖ ਲਾਗਾ ਪਾਏ ਦੂਜੇ ਜਮ ਕਾਲ ਨਾ ਸੂਜੇ ਮਾਇਆ ਜਗ ਲੂਜੇ ਲੱਭ ਲੋਭ ਚਤ ਲਾਏ ਸੋ ਪਰ ਸੱਚਾ ਸਦੀ ਸੱਚਾ ਨਾ ਉਹ ਮਰਨ ਜਾਏ ਇਕ ਰੂਪ ਹੈ ਪਿਰਵਿ ਚੁੰਨੀਆਂ ਅੰਧੀ ਨਾ ਜਾਣੈ ਪਰ ਨਾਲੇ ਗੁਰ ਪ੍ਰਸਾਦੀ ਸਾਚਾ ਫਿਰ ਮਿਲਾਇ ਅੰਤਰ ਸਦਾ ਸਮਾਲੇ ਪਰ ਅੰਤਰ ਸਮਾਲੇ ਸਦਾ ਹੈ ਨਾਲੇ ਮਨਮੁਖ ਜਾਤਾ ਦੂਰੇ ਇਹੋ ਤਨ ਰੁਲਾ ਰੁਲਾਇ ਆ ਕਾਮ ਨਾ ਆਇ ਜਿਨ ਖਾਸਮ ਨਾ ਜਾਤਾ ਹਦੂਰੇ ਨਾਨਕ ਸਤਨ ਮਿਲਮਲਾਇ ਪਰ ਅੰਤਰ ਸਦਾ ਸਮਾਲੇ ਇਕ ਰੂਪ ਹੈ ਪਿਰਵਿ ਚੁੰਨੀਆਂ ਅੰਧੀ ਨਾ ਜਾਣੈ ਪਰ ਹੈ ਨਾਲੇ ਵਢਾਂਸ ਮਹੱਲਾ ਤੀਜਾ ਰੂਪ ਹੈ ਪਿਰਵਿ ਚੁੰਨੀਆਂ ਮੈਂ ਪਿਰ ਸਚੜਾ ਹੈ ਸਦਾ ਨਾਲੇ ਉੰਜੇ ਨਹੀਂ ਚੱਲਣ ਸਹੀ ਜਾਣਿਆ ਸਤਿਗੁਰ ਸੇਵੇ ਨਾਮ ਸਮਾਲੇ ਸਦਾ ਨਾਮ ਸਮਾਲੇ ਸਤਿਗੁਰਹ ਨਾਲੇ ਸਤਿਗੁਰ ਸੇਵ ਸੁਖ ਪਾਇਆ ਸਭ ਦੇ ਕਾਲ ਮਾਰ ਸੱਚ ਉਰ ਧਾਰ ਫਿਰ ਆਵਣ ਜਾਣ ਦਾ ਹੋਇਆ ਸੱਚਾ ਸਾਹਿਬ ਸੱਚੀ ਨਾਈ ਵੇਖੇ ਨਦਰਿ ਹਾਲੇ ਰੂਹੇ ਪ੍ਰਭ ਚੁੰਨੀਆਂ ਮੈਂ ਪਰ ਸੱਚੜਾ ਹੈ ਸਦਾ ਨਾਲੇ ਪ੍ਰਭ ਮੇਰਾ ਸਾਹਿਬ ਸਬਦੂ ਊਚਾ ਹੈ ਕਿਵੇਂ ਮਿਲਾਂ ਪ੍ਰੀਤਮ ਪਿਆਰੇ ਸਤਿਗੁਰ ਮਿਲੀ ਤਾਂ ਸਹਜ ਮਿਲੀ ਪੈਰ ਰੱਖਿਆ ਉਰ ਧਾਰੇ ਸਦਾ ਉਰ ਧਾਰੇ ਨਿਹੂ ਨਾਲ ਪਿਆਰੇ ਸਤਿਗੁਰ ਤੇ ਫਿਰ ਦਿਸੈ ਮਾਇਆ ਮੋਹ ਕਾ ਕੱਚਾ ਚੋਲਾ ਤਿਤ ਪੈਦੈ ਪਗਖ ਸੈ ਰੰਗ ਰਾਤਾ ਸੋ ਸੱਚਾ ਚੋਲਾ ਤਿਤ ਪੈਦ ਤਿਖਾ ਨਿਵਾਰੇ ਬ੍ਰਹਮੇ ਰਾ ਸਾਹਿਬ ਸਬਦ ਊਚਾ ਹੈ ਕਿਉ ਮਿਲਾ ਪ੍ਰੀਤਮ ਪਿਆਰੇ ਮੈਂ ਪ੍ਰਭ ਸੱਚ ਬਿਛਾਣਿਆ ਹੋਰ ਭੂਲੀ ਅਵਗਣਿਆਰੇ ਮੈਂ ਸਦਾ ਦਾਵੇ ਪਰੋ ਆਪਣਾ ਸੱਚੜਾ ਸਬਦ ਵਿਚਾਰੇ ਸੱਚਾ ਸਬਦ ਵਿਚਾਰੇ ਰੰਗ ਰਾਤੀ ਨਾਰੇ ਮਿਲ ਸਤਗੁਰ ਪ੍ਰੀਤਮ ਪਾਇਆ ਅੰਤਰ ਰੰਗ ਰਾਤੀ ਸਹਜੇ ਮਾਤੀ ਗਿਆ ਦੁਸ਼ਮਨ ਦੁਖ ਸਬਾਇਆ ਆਪਣੇ ਗੁਰ ਕਉ ਤਾਨ ਮਨ ਦੀਜਾ ਤਾਂ ਮਨ ਭੀਜਿਆ ਤ੍ਰਸਨਾ ਦੁਖ ਨਿਵਾਰੇ ਮੈਂ ਪ੍ਰਭ ਸੱਚ ਬਿਛਾਣਿਆ ਹੋਰ ਭੂਲੀ ਅਵਗਣਿਆਰੇ ਸੱਚੜਾ ਆਪ ਜਗਤ ਪਾਇਆ ਗੁਰਬਿਨ ਘੂਰ ਅੰਧਾਰੋ ਆਪ ਮਿਲਾਏ ਆਪ ਮਿਲਾਏ ਆਪੇ ਦੇ ਪਿਆਰੂ ਆਪੇ ਦੇ ਪਿਆਰੂ ਸਚ ਵਾਪਾਰੂ ਗੁਰਮਖ ਜਨ ਸਾਰੇ ਧੰਨ ਜਗਮਹਿ ਆਇਆ ਆਪ ਗਵਾਇਆ ਦਰ ਸੱਚਾ ਸਚਿਆਰੂ ਗਿਆਨ ਰਤਨ ਕਟ ਚਾਨਣ ਹੂਆ ਨਾਨਕ ਨਾਮ ਪਿਆਰੂ ਸਚੜੇ ਆਪ ਜਗਤ ਉਪਾਇਆ ਗੁਰਮਨ ਘੋਰ ਅੰਧਾਰੋ ਬਨਹੰਸ ਮਹੱਲਾ ਤੀਜਾ ਇਹੋ ਸਰੀਰ ਜਜਰੀ ਹੈ ਇਸ ਨੂੰ ਜਰ ਪਹੁੰਚੈ ਆਏ ਗੁਰ ਰੱਖੇ ਸੇ ਉਬਰੇ ਹੋਰ ਮਰ ਜਮੈ ਆਵੈ ਜਾਇ ਹੋਰ ਮਰਜਮ ਹੈ ਆਵੈ ਜਾਵੈ ਅੰਤ ਗਏ ਪਛਤਾਵੈ ਬਿਨ ਨਾਵੈ ਸੁਖ ਨ ਹੋਈਐ ਤੈ ਕਮਾਵੈ ਸੂਫਲ ਪਾਵੈ ਮਨਮਕ ਹੈ ਪਤ ਖੋਈ ਜਾਮਪੁਰ ਘੂਰ ਅੰਧਾਰ ਮਹਾਗੁਵਾਰ ਨਾ ਤਥਾ ਭੈਣ ਨ ਪਾਈ ਇਹੋ ਸਰੀਰ ਜਜਰੀ ਹੈ ਇਸ ਨੂੰ ਜਰ ਪਹੋਚੈ ਆਈ ਕਾਇਆ ਕੰਚਨ ਤਾਥੀ ਆ ਜਸਤਗੁਰੂ ਲੇ ਮਲਾਇ ਪ੍ਰਮਾ ਮਾਇਆ ਵਿੱਚੋਂ ਕੱਟੀ ਆ ਸੱਚੇ ਨਾਮ ਸਮਾਏ ਸੱਚੇ ਨਾਮ ਸਮਾਏ ਹਰ ਗੁਣ ਗਾਏ ਮਿਲ ਪ੍ਰੀਤਮ ਸੁਖ ਪਾਏ ਸਦਾ ਆਨੰਦ ਰਹੈ ਦਿਨ ਰਾਤੀ ਵਿੱਚੋਂ ਹੋ ਮੈਂ ਜਾਏ ਜਿਨੀ ਪੁਰਖੀ ਹਰ ਨਾਮ ਜਪ ਲਾਇ ਤਨ ਕਹਿ ਹੋਂ ਲਾਗੋ ਪਾਏ ਕਾਇਆ ਕੰਚਨ ਤਾਥੀ ਆ ਜਸਤਗੁਰੂ ਲੇ ਮਲਾਇ ਸੋ ਸੱਚਾ ਸੱਚ ਸਲਾਹੀ ਆ ਜੇ ਸਤਗੁਰ ਦੇਹ ਬੁਝਾਏ ਬੇਨ ਸਤਗੁਰ ਭਨਮ ਭਲਾਣੀ ਆ ਕਿਆ ਮੋਹ ਦੇਸਨ ਵਾਗਿਆ ਜਾਏ ਕਿਆ ਦੇਨ ਮੋਹ ਜਾਏ ਅਭ ਗੁਣ ਪਛਤਾਏ ਦੁੱਖੋ ਦੁੱਖ ਕਮਾਏ ਨਾਮ ਰਤੀ ਆ ਸੇ ਰੰਗ ਚਲੂਲਾ ਪਿਰਕੇ ਅੰਕ ਸਮਾਏ ਤਿਸ ਜੀਵਣ ਅਬ ਨ ਸੁਝ ਸੋ ਸੱਚਾ ਸੱਚ ਸਲਾਹੀ ਐ ਜੇ ਸਤਿਗੁਰੂ ਦੇਵ ਜਾਏ ਜਿਨੀ ਸੱਚੜਾ ਸੱਚ ਸਲਾਹਿਆ ਹਉ ਤਿੰਨ ਲਾਗੋ ਪਾਏ ਸੇ ਜਨ ਸੱਚੇ ਨਿਰਮਲੇ ਤਨ ਮਿਲਿਆ ਮਾਲ ਸਭ ਜਾਏ ਦਿਨ ਮਿਲਿਆ ਮਾਲ ਸਭ ਜਾਏ ਸੱਚਾ ਸਰਨਾਏ ਸੱਚਾ ਸਹਜ ਸੁਭਾਈ ਨਾਮ ਨਰਿੰਜਨ ਆਗ ਮੰਗੋ ਚਰ ਸਤਿਗੁਰੂ ਦੀਆ ਬਝਾਏ ਆਨੰਦਨ ਭਗਤ ਕਰੇ ਰੰਗ ਰਾਤੇ ਨਾਨਕ ਸੱਚ ਸਮਾਏ ਜਿਨੀ ਸੱਚੜਾ ਸੱਚ ਧਿਆਇਆ ਹਉ ਤਿੰਨ ਕੈ ਲਾਗੋ ਪਾਏ ਬਡਹੰਸ ਕੀ ਬਾਣੀ ਮਹੱਲਾ ਚੌਥਾ ਲੱਲਾ ਬਹਿਲੀਮਾ ਕੀ ਤੁਨ ਗਾਵਣੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਤੀਜਾ ਸਾਬਦ ਰਤੇ ਬਡਹੰਸ ਹੈ ਸੱਚੇ ਨਾਮ ਉਤਾਰ ਸੱਚ ਸੰਗ ਰਹੇ ਸਦਾ ਸੱਚ ਰਹੇ ਸੱਚੇ ਨਾਮ ਪਿਆਰ ਸਦਾ ਨਿਰਮਲ ਮੈ ਨ ਲੱਗਈ ਨਦਰ ਕੀ ਤੀ ਕਰਤਾਰ ਨਾਨਕ ਹੋਤਨ ਕਬਲ ਹਰਣਾ ਜੋ ਅੰਦਨ ਜਪੇ ਮਰਾਰ ਮਹੱਲਾ ਤੀਜਾ ਮੈਂ ਜਾਣਿਆ ਬਡਹੰਸ ਹੈ ਤਾ ਮੈਂ ਕੀਆ ਸੰਗ ਜੇ ਜਾਣਾ ਬਗ ਬਪੜਾ ਤਾਂ ਜਨਮ ਨ ਦੇਂਦੀ ਅੰਗ ਮਹੱਲਾ ਤੀਜਾ ਹਨ ਸਾਬੇ ਇਕ ਤਰੰਦੇ ਆ ਪੱਗਾਂ ਭੇ ਆਇਆ ਚਾਉ ਡੁੱਪ ਮਏ ਬੱਗ ਬਪੜੇ ਸੇਰ ਤਲ ਉੱਪਰ ਪਾਉ ਪੌੜੀ ਤੂੰ ਆਪੇ ਹੀ ਆਪ ਆਪ ਹੈ ਆਪ ਕਾਰਣ ਕੀਆ ਤੂੰ ਆਪੇ ਆਪ ਨਿਰੰਕਾਰ ਹੈ ਕੋ ਅਵਰਣ ਬੀਆ ਤੂੰ ਕਰਨ ਕਰਣ ਸਮਰੱਥ ਹੈ ਤੂੰ ਕਰਹਿ ਸੋਥੀਆ ਤੂੰ ਅਣ ਮੰਗਿਆ ਦਾਨ ਦੇਵਨਾ ਸਭਨਾ ਹਾਂ ਜੀਆ ਸਭ ਆਖੋ ਸਤਿਗੁਰ ਵਾਹ ਵਾਹੋ ਜਿਨ ਦਾਨ ਹਰਨਾਮ ਮੁਖ ਦੀਆ ਸਲੋਕ ਮਹਲਾ 3ਜਾ ਪਾ ਬਿਚ ਸਭ ਆਕਾਰ ਹੈ ਨਰਪੋਹਰ ਜੀ ਉਸ ਉਹ ਸਤਿਗੁਰ ਸੇਵਿਆ ਹਰ ਮਨ ਵਸਤਿ ਤਥਾ ਪਾਉ ਕਦੇ ਨਾ ਹੋਏ ਦੁਸ਼ਮਨ ਦੁੱਖ ਤੁਸ ਨੋ ਨੀੜ ਨਾ ਆਵੇ ਪੁਹੇ ਨ ਸਕੇ ਕੋਈ ਗੁਰਮੁਖ ਮਨ ਵਿਚਾਰਿਆ ਜੋਤਿ ਸੁਭਾਵਸ ਹੋਏ ਨਾਨਕ ਆਪੇ ਹੀ ਪਤ ਰਖ ਸੀ ਕਾਰਜ ਸਵਾਰੇ ਸੋਏ ਮਹੱਲਾ ਤੀਜਾ ਇੱਕ ਸੱਜਣ ਚੱਲੇ ਇੱਕ ਚੱਲ ਗਏ ਰਹਿਦੇ ਪੀ ਫੁਨ ਜਾਹੇ ਜਿਨੀ ਸਤਿਗੁਰ ਨਾ ਸੇਵੀ ਉਸੇ ਆਏ ਗਏ ਪਛਤਾਹੇ ਨਾਨਕ ਸਚ ਰਤੇ ਸੇ ਨਾ ਵਿਛੜਾ ਸਤਿਗੁਰ ਸੇਵਿਸ ਮਾਹੀ ਪੌੜੀ ਤਸ ਮਿਲਿਆ ਸਤਿਗੁਰ ਸੱਜਣ ਜਸਵੰਤਰ ਹਰ ਗੁਣਕਾਰੀ ਤਸ ਮਿਲੀਐ ਸਤਿਗੁਰ ਪ੍ਰੀਤਮ ਜਿਨ ਹਉਮੈ ਵਿੱਚ ਹੁਮ ਸੋ ਸਤਿਗੁਰ ਪੂਰਾ ਧੰ ਧੰ ਹੈ ਜਿਨ ਹਰ ਉਪਦੇਸ ਦੇ ਸਭ ਸ੍ਰਿਸ਼ਟ ਸਵਾਰੀ ਨਿਤ ਜਪੇ ਹੋ ਸੰਤੋ ਰਾਮ ਨਾਮ ਭੌਜਲ ਵਿਖਤਾਰੀ ਗੁਰ ਪੂਰਾ ਗੁਰ ਉਪਦੇਸਿਆ ਗੁਰ ਪੂਰਾ ਹਰ ਉਪਦੇਸਿਆ ਗੁਰ ਟੜਿਓ ਹਮ ਹौं ਸਤਿਵਾਰੀ ਸ਼ਲੋਕ ਮਹਲਾ 3 ਸਤੁਰ ਕੀ ਸੇਵਾ ਚਾਕਰੀ ਸੁਖੀ ਹੂੰ ਸੁਖਸਾਰ ਇੱਥੇ ਮਿਲ ਨਵੜੇ ਆਇਆਂ ਦਰਗਹ ਮੋਖ ਦਵਾਰ ਸੱਚੀ ਕਾਰਕ ਮਾਵਣੀ ਸੱਚ ਪੈਨਨ ਸੱਚ ਨਾਮ ਆਧਾਰ ਸੱਚੀ ਸੰਗਤ ਸੱਚ ਮਿਲਾ ਸੱਚੇ ਨਾਏ ਪਿਆਰ ਸੱਚਾ ਸਬਦ ਹਰ ਕਸ ਦਾ ਦਰ ਸੱਚ ਅਸਚ ਆਰ ਨਾਨਕ ਸਤਿਗੁਰ ਕੀ ਸੇਵਾ ਸੋ ਕਰੈ ਜਿਸ ਨੂੰ ਨਦਰ ਕਰੈ ਕਰਤਾਰ ਮਹੱਲਾ ਤੀਜਾ ਹੋਰ ਬਟਾਣੀ ਚਾਕ ਰਿਤਿਖ ਜੀਵਨ ਰਿਤਿਖ ਵਾਸ ਅੰਮ੍ਰਿਤ ਚੋੜ ਵਿਖ ਲਗੇ ਵਿਖ ਘਟਣਾ ਵਿਖ ਰਾਸ ਬਿਖ ਕਾਣਾ ਵਿਖ ਪਹਿਨਣਾ ਵਿਖ ਕੇ ਮੁਖ ਗਰਾਸ ਇੱਥੇ ਦੁਖੋ ਦੁਖ ਕਮਾਵਣਾ ਮੋਇਆ ਨਰਕ ਨਿਵਾਸ ਮਨਮਕ ਮੁਹ ਮੈਲ ਸਬਦ ਨਾ ਜਾਣਣ ਜਾਣਣੀ ਕਾਮ ਕ੍ਰੋਧ ਵਿਨਾਸ ਸੋ ਸਤਿਗੁਰ ਕਾ ਭਉ ਛੋੜਿਆ ਮਨ ਹਟ ਕਮਨਾਵ ਰਾਸ ਜੰਪੂਰ ਬੱਤੇ ਮਾਰੀ ਹੈ ਕੋ ਨਾ ਸੁਣੇ ਅਰਦਾਸ ਨਾਨਕ ਪੁਰਬ ਲਿਖਿਆ ਕਮਾਵਣਾ ਗੁਰਮੁਖ ਨਾਮ ਨਿਵਾਸ ਪੌੜੀ ਸੋ ਸਤਿਗੁਰ ਸੇਵ ਸਦਾ ਸਾਧ ਜਨ ਜਿਨ ਹਰ ਹਰ ਨਾਮ ਦੜਾਇਆ ਸੋ ਸਤਿਗੁਰ ਪੂਜੋ ਦਿਨ ਸਰਾਤ ਜਿਨ ਜਗਨਨਾਥ ਜਗਦੀਸ਼ ਜਪਾਇਆ ਸੋ ਸਤਿਗੁਰ ਦੇਖੋ ਇੱਕ ਨਿਮਕ ਨਿਮਕ ਜਿਨ ਹਰ ਕਾ ਹਰ ਪੰਥ ਬਤਾਇਆ ਤੇ ਸਤਿਗੁਰ ਕੀ ਸਭ ਪਗੀ ਬਹੋ ਜਿਨ ਮੋਹ ਅੰਧੇਰ ਚੁਕਾਇਆ ਸੋ ਸਤਿਗੁਰ ਕਹੋ ਸਭ ਧਨ ਧਨ ਜਿਨ ਹਰ ਭਗਤ ਭੰਡਾਰ ਲਹਾਇਆ ਸ਼ਲੋਕ ਮਹੱਲਾ ਤੀਜਾ ਸਤ ਗੁਰ ਮਿਲਿਆ ਭੁੱਖ ਗਈ ਭੇਕੀ ਭੂਖ ਨਾ ਜਾਏ ਦੁੱਖ ਲਗਿਆ ਘਰ ਘਰ ਫਿਰ ਅੱਗੇ ਦੂਣੀ ਮਿਲ ਸਦਾਏ ਅੰਦਰ ਸਹਜਨਾ ਆਇਓ ਸਹਜੇ ਹੀ ਲੈ ਖਾਏ ਮਨ ਹਟ ਜਿਸ ਤੇ ਮੰਗਣਾ ਲੈਣਾ ਦੁੱਖ ਮਨਾਏ ਇਸ ਭੇਖੇ ਥਾਵੋ ਗਿਰਹ ਭਲਾ ਜਿੱਥੋ ਕੋਵਰ ਸਾਇ ਸਬਦ ਰਤੇ ਤੈ ਤਨਾ ਸੂਜੀ ਪਈ ਦੂਜੇ ਭਰਮ ਭਲਾਏ ਪਿਆ ਕਰਤ ਕਮਾਵਣਾ ਕਹਿਣਾ ਕੁਛ ਨਾ ਜਾਏ ਨਾਨਕ ਜੋਤ ਸੁਭਾਵ ਹੈ ਸੇ ਭਲੇ ਜਨ ਕੀ ਪਤ ਪਾਵਹਿ ਥਾਏ ਮਹੱਲਾ ਤੀਜਾ ਸਤਿਗੁਰੂ ਸੇਵੀ ਅਸਾ ਦਸੁਖ ਜਨਮ ਮਰਨ ਦੁਖ ਜਾਏ ਚਿੰਤਾ ਮੂਲ ਨ ਹੋਵੀਏ ਚਿੰਤਾ ਬਸਮਨ ਆਏ ਅੰਤਰ ਤੀਰਥ ਗਿਆਨ ਹ ਸਤਗੁਰ ਦੀ ਅਭਜਾਏ ਮੈਲ ਗਈ ਮਨ ਨਿਰਮਲ ਹੋਆ ਅਮਰ ਦਸਾਰ ਤੀਰਥ ਨਾਏ ਸੱਜਣ ਮਿਲੇ ਸੱਜਣਾ ਸੱਚਾ ਸਬਦ ਸੁਭਾਈ ਘਰ ਹੀ ਪਰਚਾ ਪਾਇਆ ਜੋਤੀ ਜੋਤ ਮਿਲਾਏ ਪਖੰਡ ਜਮਕਾ ਲਾ ਚੋੜ ਡਈ ਲਜਾਸੀ ਪਤਕ ਵਾਏ ਨਾਨਕ ਨਾਮ ਰਤੇ ਸਿਉਪਰੇ ਸੱਚੇ ਸਿਉ ਲਿ ਬਲਾਏ ਪੌੜੀ ਤਿਤ ਜਾਏ ਬਹੁਤ ਸਤ ਸੰਗਤੀ ਜਿਥੇ ਹਰ ਕਾ ਹਰ ਨਾਮ ਬਿਲੋਈਐ ਸਹਜੇ ਹੀ ਹਰ ਨਾਮ ਲੇਹੋ ਹਰ ਤਤ ਨਾ ਖੋਈਐ ਨਿਤ ਜਪਿ ਹੋ ਹਰ ਹਰ ਦਿਨ ਸੁ ਰਾਤ ਹਰ ਦਰਗਹ ਢੋਈਐ ਸੇ ਪਾਏ ਪੂਰਾ ਸਤਿਗੁਰੂ ਜੈਸਾ ਤੁਰ ਮਸਤਕ ਲਲਾਟ ਲਖੋਈਐ ਤਿਸ ਗੁਰ ਕਉ ਸਭ ਨਮਸਕਾਰ ਕਰਹੁ ਜਿਨ ਹਰ ਕੀ ਹਰ ਗਾਲ ਕਲੋਈਆ ਸ਼ਲੋਕ ਮਹੱਲਾ ਤੀਜਾ ਸੱਜਣ ਮਿਲੇ ਸਜਣਾ ਜਿਨ ਸਤਿਗੁਰ ਨਾਲ ਪਿਆਰ ਮਿਲ ਪ੍ਰੀਤਮ ਤਿਨੀ ਧਿਆਇਆ ਸੱਚਾ ਪ੍ਰੇਮ ਪਿਆਰ ਮਨਹੀ ਤੇ ਮਨ ਮੰਨਿਆ ਗੁਰ ਕਾ ਸਬਦ ਪਾਰੋ ਇਹ ਸੱਜਣ ਮਿਲੇ ਨਾ ਵਿਛੜੈ ਜੇ ਆਪ ਮਿਲੇ ਕਰਤਾਰ ਵੇਖਣਾ ਦਰਸ਼ਨ ਕੀ ਪ੍ਰਤੀਤਨਾ ਆਇਆ ਸਬਦ ਨ ਕਰੇ ਵਿਚਾਰ ਵਿਛੜਿਆ ਕਾ ਕਿਆ ਵਿਛੜੈ ਜਨਾ ਦੂਜੇ ਭਾਏ ਪਿਆਰ ਮਨਮਕ ਸਿਤੀ ਦੋਸਤੀ ਥੋੜੜਿਆ ਦਨਚਾਰ ਐ ਸਪਰਿਤੀ ਟੁੱਟਦੀ ਬਿਲੇ ਨਾ ਹੋਵੇਇ ਦੋਸਤੀ ਚਲਣ ਵਿਕਾਰ ਜਿਨਾ ਅੰਦਰ ਸੱਚੇ ਕਾਪਉ ਨਾਹੀ ਨਾਮ ਨਾ ਕਰੇ ਪਿਆਰ ਨਾਨਕ ਤਿੰਨ ਸਿਉ ਕਹਾ ਕੀ ਚੈ ਦੋਸਤੀ ਜੇ ਆਪ ਭਲਾਈ ਕਰਤਾਰ ਮਹੱਲਾ ਤੀਜਾ ਇੱਕ ਸਦਾ ਇਕ ਤੇ ਰੰਗ ਰਹੇ ਤਿਨ ਕਹੋ ਸਤਿ ਬਲਿਹਾਰ ਜਾਓ ਤਨ ਮਨ ਧਨ ਵਰਪੀ ਤਿਨ ਕਹੋ ਨੇਬ ਨਿਵ ਲਾਗੋ ਪਾਏ ਤਿਨ ਮਿਲਿਆ ਮਨ ਸੰਤੋਖੀ ਆਤਸਨਾ ਭੁੱਖ ਸਭ ਜਾਏ ਨਾਨਕ ਨਾਮ ਰਤੇ ਸੁਖੀਐ ਸਦਾ ਸੱਚੇ ਸਿਉ ਬਲਾਈ ਪੌੜੀ ਤੇਸ ਗੁਰ ਕਾਹ ਹਵਾਰਿਆ ਜਨ ਹਰ ਕੀ ਹਰਕਤ ਸੁਨਾਈ ਤੇਸ ਗੁਰ ਕਾਹ ਸਤ ਬਲ ਹਾਰਣਾ ਜਨ ਹਰ ਸੇਵਾ ਬੰਦਤ ਬਣਾਈ ਸੋ ਸਤ ਗੁਰ ਪਿਆਰਾ ਮੇਰੇ ਨਾਲ ਹਾ ਜਿੱਥਾ ਕਿੱਥਾ ਮੈਂ ਨਉ ਲੈ ਚੜਾਈ ਤੇਸ ਗੁਰ ਕਾਹ ਸਾਬਾਸ ਹੈ ਜਨ ਹਰ ਸੋਜੀ ਪਾਈ ਨਾਨਕ ਗੁਰਬਿਟ ਹਵਾਰਿਆ ਜਨ ਹਰ ਨਾਮ ਦਿਆ ਮੇਰੇ ਮਨ ਕੀ ਆਸ ਪੁਰਾਈ ਸਲੋਕ ਮਹਲਾ 3 ਤ੍ਰਿਸਨਾ ਦਾ ਦੀ ਜਨਮ ਹੋਈ ਜਲ ਜਲ ਕਰੇ ਪੁਕਾਰ ਸਤਿਗੁਰੂ ਸੀਤਲ ਜੀ ਮਿਲਾ ਫਿਰ ਜਲੇ ਨੰਦੂ ਜੀ ਵਾਰ ਨਾਨਕ ਵਿਣ ਨਾਵੇ ਨਿਰਪੋ ਕੋ ਨਹੀਂ ਜਚਰ ਸਬਦ ਨ ਕਰੇ ਵਿਚਾਰ ਮਹੱਲਾ ਤੀਜਾ ਭੇਕੀ ਅਗਨ ਬੁਜੇ ਚਿੰਤਾ ਹੈ ਮਨ ਮਾਹੇ ਵਰਮੀ ਮਾਰੀ ਸਾਪ ਨ ਮਰ ਤਉ ਨਿ ਗੁਰੇ ਕਰਮ ਕਮਾਹੀ ਸਤਿਗੁਰ ਦਾਤਾ ਸੇਵੀਆ ਸਬਦ ਵਸੈ ਮਨਿ ਆਏ ਮਨ ਤਨ ਸੀਤਲ ਸੰਤ ਹੋਏ ਤਿਸਨਾ ਅਗਨ ਬੁਝਾਏ ਸੁਖ ਸਿਰ ਸਦਾ ਸੁਖ ਹੋਏ ਜਬ ਚੋ ਆਪ ਗਵਾਈ ਗੁਰਮਖੋ ਉਦਾਸੀ ਸੋ ਕਰੇ ਜੇ ਸੱਚ ਰਹੇ ਲਿਬ ਲਾਏ ਜਨ ਤਾਂ ਮੂਰਣਾ ਹੋ ਬਈ ਹਰ ਨਾਮ ਰੱਜਾ ਆਗਾਏ ਨਾਨਕ ਨਾਮ ਬਿਨਾਂ ਨਹ ਝੂਟਿਆ ਹੋ ਮੈਂ ਬਚੇ ਬਚਾਏ ਪੌੜੀ ਜਿਨਿ ਹਰ ਹਨਮ ਤੇ ਆਇਆ ਤਿਨਿ ਪਾਇਐ ਸਰਬ ਸੁਖਾ ਸਭ ਜਨਮ ਤਨਾ ਕਾ ਸਫਲ ਹੈ ਜਿਨ ਹਰ ਕੀ ਨਾਮ ਕੀ ਮਨ ਲਾਗੀ ਭੁਖਾ ਜਿਨਿ ਗੁਰ ਕਾ ਬਚਨ ਅਰਾਧਿਆ ਤਿਨ ਵਿਸਰ ਗਏ ਸਭ ਦੁਖਾ ਤੇ ਸੰਤ ਭਲੇ ਗੁਰ ਸਿੱਖ ਹੈ ਜਿਨ ਨਾਹੀ ਚਿੰਤ ਪਰਾਈ ਸੁਖਾ ਧਨ ਧਨ ਤਿਨ ਕਾ ਗੁਰੂ ਹੈ ਜਿਸੋ ਅੰਮ੍ਰਿਤ ਫਲ ਹਰ ਲਾਗੇ ਮੁਖਾ ਸ਼ਲੋਕ ਮਹਲਾ ਤੀਜਾ ਕਾਲ ਮਹਿ ਜਮ ਜੰਦਾਰ ਹੈ ਹੁਕਮੇ ਕਾਰਕ ਮਾਏ ਗੁਰੂ ਰਾਖੇ ਸਿਉ ਬਰੇ ਮਨ ਮੁਖਾ ਦੇ ਸਜਾਏ ਜਮ ਕਾਲੈ ਵਾਸ ਜਗ ਬੰਧਿਆ ਤੇ ਸਦਾ ਫਰੂ ਨ ਕੋਈ ਜੈਨ ਜਮ ਜਿਨ ਜਮ ਕੀਤਾ ਸੋ ਸੇਵੀਆ ਗੁਰਮੁਖ ਦੁਖ ਨ ਹੋਈ ਨਾਨਕ ਗੁਰਮੁਖ ਜਮ ਸੇਵਾ ਕਰੇ ਜੈ ਜਿਨ ਮਨ ਸੱਚਾ ਹੋਈ ਮਹਲਾ ਤੀਜਾ ਇਹ ਕਾਇਆ ਰੋਗ ਭਰੀ ਬਿਨ ਸਬਦੈ ਦੁਖ ਹੋਮੈ ਰੋਗ ਨ ਜਾਏ ਸਤ ਗੁਰ ਮਨਿ ਤਾਂ ਨ ਅਮਲ ਹੋਬੈ ਹਰਿ ਨਾਮੁ ਮਨ ਵਸਾਈ ਨਾਨਕ ਨਾਮ ਧਿਆਇ ਸਦਾ ਸੁਖ ਦਾਤਾ ਨਾਨਕ ਨਾਮ ਤੇ ਆਏ ਸੁਖ ਦਾਤਾ ਦੁੱਖ ਵਿਸਰਿਆ ਸਰਸ ਪਾਏ ਪੋੜੀ ਜਿਨ ਜਗ ਜੀਵਨ ਉਪਦੇਸਿਆ ਤਿਸ ਗੁਰ ਕਾ ਹਉ ਸਦਾ ਕਮਾਇਆ ਤਿਸ ਗੁਰ ਕਾ ਹਉ ਖੰਨੀਐ ਜਿਨ ਮਦਸੂਦਨ ਹਰ ਨਾਮ ਸੁਣਾਇਆ ਤਿਸ ਗੁਰ ਕਾ ਹਉ ਵਾਰਣੈ ਜਿਨ ਹਉਮੈ ਬੇਖ ਸਬਰੁ ਕੁਗਵਾਇਆ ਤਿਸ ਸਤਿ ਗੁਰ ਕਾ ਵਡ ਪੁਣ ਹੈ ਜਿਨ ਆਪਗੁਣ ਕਟ ਗੁਣੀ ਸਮਝਾਇਆ ਸੋ ਸਤਿਗੁਰਦਨ ਕੋ ਭੇਟਿਆ ਜਿਨ ਕੈ ਮੁਖ ਮਸਤਕ ਭਾਗ ਲਿਖ ਪਾਇਆ ਸ਼ਲੋਕ ਮਹਲਾ 3 ਭਗਤ ਕਰੇ ਮਰਜੀ ਵੜੇ ਗੁਰਮੁਖ ਭਗਤ ਸਦਾ ਹੋਏ ਉਹਨਾਂ ਕੋ ਧੁਰ ਭਗਤ ਖਜ਼ਾਨਾ ਬਕਸਿਆ ਮੇਟ ਨ ਸਕੈ ਕੋਈ ਗੁਣ ਨਿਧਾਨ ਮਨ ਪਾਇਆ ਏਕੋ ਸੱਚਾ ਸੋਈ ਨਾਨਕ ਗੁਰਮੁਖ ਮਿਲ ਰਹੇ ਫਿਰ ਵੇ ਛੋੜਾ ਕਦੇ ਨ ਹੋਏ ਮਹਲਾ 3 ਸਤਿਗੁਰ ਕੀ ਸੇਵਨਾ ਕੀਨੀਆ ਕਿਆ ਉਹ ਕਰੇ ਵਿਚਾਰ ਸਬਦ ਅਸਾਰ ਨ ਜਾਣਨੀ ਬਿਖ ਭੂਲਾ ਗਾਵਾਰ ਅਗਿਆਨੀ ਅੰਧ ਬਹੁ ਕਰਮ ਕਮਾਵੇ ਦੂਜੇ ਪਾਏ ਪਿਆਰ ਅਣਹੰਦਾ ਆਪ ਗਣਾਇ ਦੇ ਜਮ ਮਾਰ ਕਰੇ ਤਨ ਖਾਰ ਨਾਨਕ ਕਿਸਨੋ ਆਖੀਐ ਜੇ ਆਪੇ ਬਖਸਨ ਹਾਰ ਪੌੜੀ ਤੂੰ ਕਰਤਾ ਸਭ ਕੁਝ ਜਾਣਦਾ ਸਭ ਜੀਤ ਮਾਰੇ ਜਿਸ ਤੂੰ ਭਾਵੈ ਤਿਸ ਤੂੰ ਮੇਲ ਲਹਿ ਕਿਆ ਜੰਦ ਵਿਚਾਰੇ ਤੂੰ ਕਰਨ ਕਰਣ ਸਮਰਥ ਹੈ ਸੱਚ ਸਿਰਜਨਹਾਰੇ ਜਿਸ ਤੂੰ ਮੇਲੇ ਪਿਆਰਿਆ ਸੋ ਤੁਧ ਮਿਲਾ ਗੁਰਮਖ ਵਿਚਾਰੇ ਹਉ ਬਲੇ ਹਾਰੀ ਸਤਿਗੁਰੂ ਆਪਣੇ ਜਨ ਮੇਰਾ ਹਰ ਅਲਖ ਲਖਾਰੇ ਸ਼ਲੋਕ ਮਹਲਾ 3 ਰਤਨਾ ਪਾਰਖ ਜੋ ਹੋਵੈ ਸੋ ਰਤਨਾ ਕਰੇ ਵਿਚਾਰ ਰਤਨਾ ਸਾਰਨਾ ਜਾਣਨੀ ਅਗਿਆਨੀ ਅੰਧਾਰੇ ਰਤਨ ਗੁਰੂ ਕਾ ਸ਼ਬਦ ਹੈ ਬੂਝੈ ਪੂਜਨ ਹਾਰ ਮੂਰਖ ਆਪਗਣਾਏ ਦੇ ਮਰਜ ਮੈਂ ਹੋਏ ਖਵਾਰ ਨਾਨਕ ਰਤਨਾ ਸੋਲ ਹੈ ਜਿਸ ਗੁਰਮਖ ਲਗਿਆ ਪਿਆਰ ਸਦਾ ਸਦਾ ਨਾਮ ਉਚਰ ਹਰ ਨਾਮੁ ਨਿਤ ਬਿਹਾਰੁ ਕਿਰਪਾ ਕਰੀ ਜੀ ਆਪਣੀ ਤਾਂ ਹਰ ਰਖਾਂ ਉਰਤਾਰ ਮਹੱਲਾ ਤੀਜਾ ਸਤਿਗੁਰ ਕੀ ਸੇਵਨਾ ਕੀਨੀਆ ਹਰ ਨਾਮ ਨਾਲ ਲਗੋ ਪਿਆਰ ਮਾਤ ਤੁਮ ਜਾਣੋ ਓਏ ਜੀਵ ਦੇ ਓਏ ਆਪ ਮਾਰੇ ਕਰਤਾਰ ਹੋਮੈ ਵੱਡਾ ਰੋਗ ਹੈ ਭਾਇ ਦੂਜੇ ਕਰਮ ਕਮਾਏ ਨਾਨਕ ਮਨ ਮੁਖ ਜੀਵ ਤੇ ਆ ਮੋਏ ਹਰ ਵਿਸਰਿਆ ਦੁਖ ਪਾਇ ਪੌੜੀ ਜਸਵੰਤਰ ਹਰਿ ਦਸੋਤ ਹੈ ਤਿਸ ਜਨ ਕੋ ਸਭ ਨਮਸਕਾਰੀ ਜਸਵੰਤਰ ਨਾਮ ਨਿਦਾਨ ਹੈ ਤਿਸ ਜਨ ਕੋ ਹਉ ਬਲਿਹਾਰੀ ਜਸਵੰਤਰ ਬੁੱਧ ਬੀਕ ਹੈ ਹਰ ਨਾਮ ਰਾਰੀ ਸੋ ਸਤਿਗੁਰ ਸਭ ਨਾ ਕਾਮਿਤ ਹੈ ਸਭ ਤਿਸਹਿ ਪਿਆਰੀ ਸਾਭੂ ਆਤਮ ਨਾਮ ਪਸਾਰਿਆ ਗੁਰਬੁੱਧ ਵਿਚਾਰੀ ਸ਼ਲੋਕ ਮਹੱਲਾ 3 ਬਿਨ ਸਤਗੁਰ ਸੇਵ ਜੀ ਕੇ ਬੰਦਨਾ ਵਿੱਚ ਹੋਮੈ ਕਰਮ ਕਮਾਹਿ ਬਿਨ ਸਤਗੁਰ ਸੇਵ ਠੌਰ ਨਾ ਪਾਵਹੀ ਮਰ ਜੰਮਹਿ ਆਵਹ ਜਾਹਿ ਬਿਨ ਸਤਗੁਰ ਸੇਵੇ ਫਿੱਕਾ ਬੋਲਣਾ ਨਾਮ ਨਾ ਵਸੈ ਮਨ 마ਹਿ ਨਾਨਕ ਬਿਨ ਸਤਗੁਰ ਸੇਵ ਜੰਮ ਪਰਬਧੇ ਮਾਰਿਯਨ ਮੋਹ ਕਾਲੇ ਉੱਠ ਜਾਹਿਸ ਮਹੱਲਾ ਪਹਿਲਾ ਅੰਜਾਲੋਐ ਸੀ ਰੀਤ ਜਿਤ ਮੈਂ ਪਿਆਰਾ ਬਿਸਰੇ ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ ਪੌੜੀ ਹਰ ਇੱਕਉ ਦਾਤਾ ਸੇਵਿਆ ਹਰ ਇੱਕ ਧਾਇਆ ਹਰ ਇੱਕਉ ਦਾਤਾ ਮੰਗੀਆਂ ਮਨ ਚੰਦਿਆ ਪਾਈਆ ਜੇ ਦੂਜੇ ਪਾਸੋਂ ਮੰਗੀਆਂ ਤਾ ਲਾਜਮ ਰਾਈਆ ਜਨ ਸੇਵਿਆ ਤਿੰਨ ਫਲ ਪਾਇਆ ਤਿੰਨ ਜਾਨ ਕੀ ਸਭ ਭੁਖ ਗਵਾਈਐ ਨਾਨਕ ਤਨ ਬਿਠੋ ਵਾਰਿਆ ਦਾਨਕ ਤਨ ਬਿਠੋ ਵਾਰਿਆ ਜਿਨ ਅਨੰਦਨ ਹਿਰਦੇ ਹਰ ਨਾਮ ਤੇ ਆਈਆ ਸ਼ਲੋਕ ਮਹਲਾ 3 ਭਗਤ ਜਨਾ ਕੋ ਆਪ ਤੁਠਾ ਮੇਰਾ ਪਿਆਰਾ ਆਪੇ ਲੈਨ ਜਨ ਲਾਏ ਪਾਤਿਸ ਪਾਤ ਸਾਹੀ ਭਗਤ ਜਨਾ ਕੋ ਦਿੱਤੀਆਂ ਨ ਸਿਰ ਛੱਤ ਸੱਚਾ ਹਰ ਬਣਾਈ ਸਦਾ ਸੁਖੀ ਨਿਰਮਲੇ ਸਤਿਗੁਰ ਕੀ ਕਾਰ ਕਮਾਏ ਰਾਜੇ ਹੋਏ ਨਾ ਕੀ ਹੈ ਭੇਡ ਮਰਹਿ ਫਿਰ ਜੁਨੀ ਪਾਹੀ ਨਾਨਕ ਬਿਨ ਨਾਵੇ ਨੱਕੀ ਵੱਡੀ ਫਰਹ ਸੋਭਾ ਮੂਲ ਨ ਪਾਹੀ ਮਹਲਾ 3 ਸੁਣ ਸਿਖ ਐ ਸਾਧਨ ਆਇਓ ਜਿਦ ਤਰ ਗੁਰਮੁਖ ਸਬਦ ਨਾਲ ਲੱਗਿਆ ਸਤਿਗੁਰ ਸੇਵਿਆ ਨਾਮ ਮਨ ਵਸੈ ਵਿੱਚ ਭ੍ਰਮ ਭਉ ਭਾਗੇ ਜਿਹਾ ਸਤਿਗੁਰ ਨੂੰ ਜਾਣੈ ਤੀ ਹੋ ਹੋਵੇ ਤਾ ਸੱਚ ਨਾਮ ਲਿਵ ਲਾਗੇ ਨਾਨਕ ਨਾਮ ਮਿਲਬੜੇ ਹਰਦਰ ਸੋਹਣ ਆਗੇ ਪੌੜੀ ਗੁਰਸਿੱਖਾ ਮਹਾਂਪ੍ਰੀਤ ਹਾ ਗੁਰ ਪੂਜਣ ਆਵੇ ਹਰਨਾਮ ਬਣਜੇ ਰੰਗ ਸਿਓ ਲਾਹਾ ਹਰਨਾਮ ਲੈ ਜਾਵੇ ਗੁਰ ਸੰਖ ਗੁਰਸਿੱਖਾਂ ਕੀ ਮੁਖ ਉਜਲੇ ਹਰਦਰਗਿ ਭਾਵ ਹੈ ਹੰਗਰਸਾਤ ਗੁਰੂ ਬੋਹ ਹਲੋ ਹਰਨਾਮ ਕਾਵੜ ਭਾਗੀ ਸਿੱਖ ਗੁਣ ਸਾਂਝ ਕਰਾਵੇ ਤੈਨਾ ਗੁਰ ਸਿੱਖਾਂ ਕਉ ਹੋਂ ਵਾਰਿਆ ਜੋ ਬਹਿਦੇ ਉੱਠਦੇ ਹਰਨਾਮ ਤੇ ਆਵੇ ਸ਼ਲੋਕ ਮਹੱਲਾ 3 ਨਾਨਕ ਨਾਮ ਨਿਧਾਨ ਹੈ ਗੁਰਮਖ ਪਾਇਆ ਜਾਏ ਮਨਮਖ ਕਰ ਹੋਂ ਦੀ ਵਤ ਨ ਜਾਣਨੀ ਅੰਦੇ ਭੋਕ ਮੋਏ ਬਿਲ ਲਾਏ ਮਹੱਲਾ 3 ਕੰਚਨ ਕਾਇਆ ਨਿਰਮਲੀ ਜੋ ਸੱਚ ਨਾਮ ਸੱਚ ਲੱਗੀ ਨਿਰਮਲ ਜੋਤਨ ਰੰਜਨ ਪਾਇਆ ਗੁਰਮਖ ਭ੍ਰਮ ਪਉ ਭਾਗੀ ਨਾਨਕ ਗੁਰਮਖ ਸਦਾ ਸੁਖ ਪਾਵ ਹੈ ਅਨੰਦਨ ਹਰ ਬੈ ਰਾਗੀ ਪੌੜੀ ਸੇ ਗੁਰ ਸਿੱਖ ਧਨ ਧਨ ਹੈ ਜਿਨੀ ਗੁਰ ਉਪਦੇਸ਼ ਸੁਣਿਆ ਹਰ ਕੰਨੀ ਗੁਰ ਸਤਿ ਗੁਰ ਨਾਮ ਦੜਾਇਆ ਤਿਨ ਹਉਮੈ ਦੁਬਿਦਾ ਪੰਨੀ ਬਿਨ ਹਰ ਨਾਵੇ ਕੋ ਮਿੱਤਰ ਨਾਹੀ ਵਿਚਾਰ ਡੇਠਾ ਹਰ ਜੰਨੀ ਜਿਨਾਂ ਗੁਰ ਸਿੱਖਾ ਕੋ ਹਾਰ ਸੰਤੁਸ਼ਟ ਹੈ ਤਿਨੀ ਤਿਨੀ ਸਤਗੁਰ ਕੀ ਮੰਨ ਗੱਲ ਮੰਨੀ ਜੋ ਗੁਰਮੁਖ ਨਾਮ ਧਿਆਏ ਦੇ ਤਿਨੀ ਚੜੀ ਚਵੱਗਣ ਮੰਨੀ ਸ਼ਲੋਕ ਮਹੱਲਾ ਤੀਜਾ ਮਾਨਮਕ ਕਾਇਰਕ ਰੂਪ ਹੈ ਬਿਨ ਨਾਵੇ ਨਕ ਨਾਹੀ ਅਨੰਦ ਧੰਦੇ ਵਿਆਪਿਆ ਸੁਖ ਨੇ ਸੁਖ ਭੀ ਸੁਭਨੇ ਭੀ ਸੁਖ ਨਾਹੀ ਨਾਨਕ ਗੁਰਮੁਖ ਹੋਵੇ ਤਾਂ ਉਬਰ ਹੈ ਨਾਹੀ ਤਾਂ ਬੱਧੇ ਦੁਖ ਸਹਾਹੀ ਮਹੱਲਾ ਤੀਜਾ ਗੁਰਮੁਖਸਾ ਦਾ ਦਰਸੋਂ ਹੁਣੇ ਗੁਰ ਕਾ ਸੋਤਿ ਕਮਾਹੀ ਅੰਤਰ ਸਾਤ ਸਦਾ ਸੁਖ ਦਰਸ ਸਚੁ ਸੁਭਾ ਪਾਹੀ ਨਾਨਕ ਗੁਰਮੁਖ ਘਰਿ ਨਾਮ ਪਾਇ ਸਹਜੇ ਸਚੁ ਸਮਾਹੀ ਪੌੜੀ ਗੁਰਮੁਖ ਪ੍ਰਹਿਲਾਦ ਜਪ ਹਰ ਗਤਿ ਪਾਈ ਗੁਰਮੁਖ ਜਨਕ ਹਰ ਨਾਮ ਲੇਬ ਲਾਈ ਗੁਰਮੁਖ ਬਸਸਟ ਹਰ உபਦੇਸ ਸੁਨਾਈ ਬਿਨ ਗੁਰ ਹਰ ਨਾਮ ਨ ਕਿਨੈ ਪਾਇਆ ਮੇਰੇ ਭਾਈ ਗੁਰਮੁਖਵਰ ਭਗਤ ਹਰ ਆਪ ਲਹਾਈ ਸਲੋਕ ਮਹੱਲਾ ਤੀਜਾ ਸਤੁਰ ਕੀ ਪਰ ਤੀਤ ਨ ਆਈਆ ਸਬਦਨ ਲਾਗੋ ਪਾਉ ਉਹ ਸਨੋ ਸੁਖ ਨਾ ਉਪਜਾ ਭਾਵ ਐ ਸੋ ਗੇੜਾ ਆਵੋ ਜਵ ਨਾਨਕ ਗੁਰਮਖ ਸਹਿਜ ਮਿਲੇ ਸੱਚੇ ਸੋਲੇ ਬਲਾਉ ਮੁਹੱਲਾ ਤੀਜਾ ਏ ਮਨ ਅਹਿਸਾਸਤ ਗੁਰ ਕੋਜਲੋ ਜੇ ਤਸਵੀਆ ਜਨਮ ਮਰਨ ਦੁਖ ਜਾਏ ਸਹਿ ਸਮੂਨ ਨਾ ਹੋਵੀ ਹੋਮੈ ਸ਼ਬਦ ਜਲਾਏ ਕੂੜੇ ਕੀ ਪਾਲ ਵਿੱਚੋਂ ਨਿਕਲੇ ਸੱਚ ਵਸੈ ਮਨੈ ਆਈ ਅੰਤਰ ਸਾਤ ਮਾਨ ਸੁਖ ਹੋਏ ਸੱਚ ਸੰਨਮ ਕਾਰਕ ਮਾਇ ਨਾਨਕ ਪੂਰੇ ਕਰਮ ਸਤਿਗੁਰ ਮਿਲੇ ਹਰ ਜੀਓ ਕਿਰਪਾ ਕਰੇ ਰਜਾਏ ਬੋੜੀ ਅੰਜਸ ਕਹੇ ਘਰ ਦੀ ਬਾਣ ਹਰ ਹੋਵੇ ਤਸ ਕੀ ਮੁੱਠੀ ਵਿੱਚ ਜਗਤ ਸਭ ਆਇਆ ਤਿਸ ਕੋ ਤਲ ਕੀ ਕਿਸੈ ਦੀ ਨਾਹੀ ਹਰ ਦੀ ਬਾਣ ਸਭ ਆਣ ਪੈਰੀ ਪਾਇਆ ਮਾਨਸਾ ਕਿ ਉਹੋ ਦੀ ਬਾਣ ਹੋ ਕੋਈ ਨਾਸ ਭਜ ਨਿਕਲੈ ਹਰ ਦੀ ਬਾਣ ਹੋ ਕੋਈ ਕਿਥੈ ਜਾਇ ਸੋ ਐਸਾ ਹਰ ਦੀ ਬਾਣ ਵਸਿਆ ਭਗਤਾਂ ਕਾ ਹਿਰਦੈ ਤਿਨੇ ਰਹਿ ਦੇ ਕੋ ਦੇ ਆਣ ਸਭ ਭਗਤਾਂ ਅਗੇ ਕਲਵਾਇਆ ਹਰ ਨਾਵਾ ਕੀ ਵਡਿਆਈ ਕਨ ਪ੍ਰਾਪਤ ਹੋਵੇ ਗੁਰਮੁਖ ਵਿਰਲੇ ਕਨੇ ਧਿਆਇਆ ਸ਼ਲੋਕ ਮਹੱਲਾ ਤੀਜਾ ਬੇਨੇ ਸਾਧਗੁਰੂ ਸੇਵੇ ਜਾਗਤ ਮੋ ਆਵਰਥਾ ਜਨਾਂ ਗਵਾਏ ਦੂਜੇ ਪਾਹੀ ਅਤ ਦੁੱਖ ਲੱਗਾ ਮਰ ਜਮੈ ਆਵੇ ਜਾਏ ਵਿਸਟਾ ਅੰਦਰ ਵਸਾ ਫਿਰ ਫਿਰ ਜੁਨੀ ਪਾਏ ਨਾਨਕ ਬਿਨ ਨਾਵੇ ਜਮਪੁਰ ਨਾਨਕ ਬਿਨ ਨਾਵੇ ਜਮ ਮਾਰਸੀ ਅੰਤ ਗਿਆ ਪਛਤਾਏ ਮਹੱਲਾ ਤੀਜਾ ਇਸ ਜਗ ਮਹ ਪੁਰਖ ਏਕ ਹੈ ਹੋਰ ਸਗਲੀ ਨਾਰ ਸਬਾਈ ਸਾਬ ਕਟ ਭੋਗ ਵਾਲੇ ਪਤ ਰਹਾ ਅਲਖ ਰਣ ਲਖਣਾ ਜਾਈ ਪੂਰਾ ਗੁਰਵੇ ਖਾਲਿਆ ਸਭ ਦੇ ਸੂਝੀ ਪਾਈ ਪੁਰਖਾ ਸੇਵੇ ਸੇ ਪੁਰਖ ਹੋ ਗਏ ਜਿੰਨੀ ਹੋਮੇ ਸਬਦ ਜਲਾਈ ਤੇ ਸਕਾ ਸਰੀਰ ਕੋ ਨਹੀਂ ਨਾ ਕੋ ਕੰਟਕ ਵਹ ਰਾਈ ਨਹਿ ਚਲਦਾਜ ਹੈ ਸਦਾ ਤਸਗੇਰਾ ਨਾ ਆਵੇ ਨਾ ਜਾਈ ਅਨੰਦ ਸੇਵਕ ਸੇਵਾ ਕਰੇ ਹਰ ਸੱਚੇ ਕੇ ਗੁਣ ਗਾਈ ਨਾਨਕ ਵੇਖ ਵਿਗਸਿਆ ਹਰ ਸੱਚੇ ਕੀ ਵਡਿਆਈ ਪੌੜੀ ਜਿਨ ਕੇ ਹਰ ਨਾਮ ਵਸਿਆ ਸਾਦੇ ਹਿਰਦ ਹਰ ਨਾਮੋ ਤੈਨ ਕਉ ਰਖਣ ਹਾਰਾ ਹਰ ਨਾਮ ਪਿਤਾ ਹਰ ਨਾਮੋ ਮਾਤਾ ਹਰ ਨਾਮ ਸਖਾਈ ਮਿੱਤਰ ਹਮਾਰਾ ਹਰ ਨਾਵੇ ਨਾਲ ਗੱਲਾਂ ਹਰ ਨਾਵੇ ਨਾਲ ਮਸਲਤ ਹਰ ਨਾਮ ਹਮਾਰਾ ਹਰਨਾਮ ਹਮਾਰੀ ਕਰਦਾ ਨਿਸੰਨਿਤ ਸਾਰਾ ਹਰਨਾਮ ਹਮਾਰੀ ਸੰਗਤ ਵਤ ਪਿਆਰੀ ਹਰਨਾਮ ਕੁੱਲ ਹਰਨਾਮ ਪਰਵਾਰਾ ਜਨ ਨਾਨਕ ਕਾਉ ਹਰਨਾਮ ਹਰ ਗੁਰ ਦੀ ਆ ਹਰ ਹਾਲਤ ਪਾਲਤ ਸਦਾ ਕਰੇ ਨਿਸਤਾਰਾ ਸ਼ਲੋਕ ਮਹੱਲਾ 3 ਜਾਂ ਜਿਨ ਕਉ ਸਤਿਗੁਰ ਭੇਟਿਆ ਸੇ ਹਰ ਕੀ ਰਤ ਸਦਾ ਸੇ ਹਰ ਕੀਰਤ ਸਦਾ ਕਮਾਹੇ ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ ਸਚ ਸਬਦ ਸੁਮਾਹੇ ਕੋਲ ਉਧਾਰੈ ਆਪਣਾ ਮੋਖ ਪਦਵੀ ਆਪੇ ਪਾਹੇ ਪਾਰੁ ਨਹਮ ਤਿਨ ਕਉ ਸੰਤੁਸ਼ਟ ਭਇਆ ਜੋ ਗੁਰ ਚਰਨੀ ਜਨ ਪਾਹੇ ਜਨ ਨਾਨਕ ਹਰਿ ਕਾ ਦਾਸ ਹਾ ਕਰਿ ਕਿਰਪਾ ਹਰਿ ਲਾਜ ਰਖਾਹੀ ਮਹਲਾ ਤੀਜਾ ਹਉ ਮੈਂ ਅੰਦਰ ਖੜਗ ਹੈ ਖੜਕੇ ਖੜਕੇ ਵਿਹਾਈ ਹਉ ਮੈਂ ਵੱਡਾ ਰੋਗ ਹੈ ਮਰ ਜਮੈ ਆਵੈ ਜਾਏ ਜਨ ਕੋ ਪੂਰਵ ਲਿਖਿਆ ਤਿਨਾ ਸਤਗੁਰ ਮਿਲਿਆ ਪ੍ਰਭ ਆਏ ਨਾਨਕ ਗੁਰ ਪ੍ਰਸਾਦੀ ਉਬਰੇ ਹਉ ਮੈਂ ਸਬਦ ਜਲਾਏ ਪੌੜੀ ਹਰ ਨਾਮ ਹਮਾਰਾ ਪ੍ਰਭ ਅਭਗਤ ਉਚਰ ਅਬਨਾਸੀ ਪੁਰਖ ਵਿਦਾਤਾ ਹਰ ਨਾਮ ਹਮ ਸ੍ਰੀ ਵਹਿ ਹਰ ਨਾਮ ਹਮ ਪੂਜੇ ਹਰ ਨਾਮੇ ਹੀ ਮਨ ਰਤਾ ਹਰ ਨਾਮੇ ਜੀਵੜ ਕੋਈ ਅਬ ਨਸੂਜੇ ਹਰ ਨਾਮੁ ਵੰਤ ਛਡਾਤਾ ਹਰ ਨਾਮ ਦੀਆ ਗੁਰ ਪਰ ਉਪਕਾਰੀ ਤਨ ਤਨ ਗੁਰੂ ਕਾ ਪਿਤਾ ਮਾਤਾ ਹਉ ਸਤਗੁਰੂ ਆਪਣੇ ਕਉ ਸਦਾ ਨਮਸਕਾਰੀ ਜਿਤ ਮਿਲਿਆ ਹਰ ਨਾਮ ਮੈਂ ਜਾਤਾ ਸ਼ਲੋਕ ਮਹੱਲਾ ਤੀਜਾ ਗੁਰਮੁਖਿ ਸੇਵ ਨ ਕੀਨੀਆ ਹਰ ਨਾਮ ਨਾਲੋ ਕੋ ਪਿਆਰ ਸਬਦ ਸਾਧਨਾ ਆਇਓ ਮਰ ਜਨਮੈ ਵਾਰੂ ਵਾਰ ਮਨਮੁਖਵੰਦਨਾ ਚੇਤਈ ਕਿਤੋ ਆਇਆ ਸਾਸਾਰੁ ਨਾਨਕ ਜਨ ਕੋ ਨਦਰ ਕਰੇ ਸੇ ਗੁਰਮਖ ਲੰਘੇ ਪਾਰ ਮਹਲਾ ਤੀਜਾ ਇਕੋ ਸਤਗੁਰ ਜਾਗਤਾ ਹੋਰ ਜਗ ਸੂਤਾ ਮੋਹਿ ਪਿਆਸ ਸਤਗੁਰ ਸੇਵਨੁ ਜਾਗੰ ਸੇ ਜੋ ਰਤੇ ਸਚ ਨਾਮ ਗੁਣਤਾਸ ਮਨਮੁਖਵੰਦਨਾ ਚੇਤਨੀ ਜਨਮ ਮਰ ਹੋਹਿ ਬਨਾਸ ਨਾਨਕ ਗੁਰਮਖ ਦਿਨੀ ਨਾਮ ਤੇ ਆਇਆ ਜਨ ਕੋ ਤੋਰ ਪੂਰਵ ਲਿਖਿਆਸ ਪੌੜੀ ਹਰਨਾਮ ਹਮਾਰਾ ਭੋਜਨ 36 ਪ੍ਰਕਾਰ ਜਿਤ ਖਾਇਆ ਹਮ ਕੋ ਤ੍ਰਿਪਤ ਭਈ ਹਰਨਾਮ ਹਮਾਰਾ ਪਹਿਨਣਾ ਜਿਤ ਫਿਰ ਨੰਗੇ ਨਾ ਹੋਵੇ ਹੋਰ ਪਹਿਨਣ ਕੀ ਹਮਾਰੀ ਸਰਦ ਗਈ ਹਰਨਾਮ ਹਮਾਰਾ ਬਣ ਜੋ ਹਰਨਾਮ ਵਾਪਾਰੂ ਹਰਨਾਮੇ ਕੀ ਹਮ ਕੋ ਸਤਗੁਰ ਕਾਰਕੁਨੀ ਦੀ ਹਰਨਾਮੇ ਕੀ ਹਮ ਲਿਖ ਹਰਨਾਮੇ ਕਾ ਹਮ ਲਿਖਾ ਲਿਖਿਆ ਸਭ ਜਮ ਕੀ ਅਗਲੀ ਕਾਣ ਗਈ ਹਰ ਕਾ ਨਾਮ ਗੁਰਮੁਖ ਕਿਨ ਅਵਰਲੇ ਧਾਇਆ ਜਿਨ ਕੋ ਧੋਰ ਕਰਮ ਪ੍ਰਾਪਤ ਲਿਖਤ ਪਈ ਸ਼ਲੋਕ ਮਹਲਾ ਤੀਜਾ ਜਾਗਤ ਅਗਿਆਨੀ ਅੰਧ ਹੈ ਦੂਜੇ ਪਾਹੇ ਕਰਮ ਕਮਾਏ ਦੁਜੇ ਪਾਏ ਜੇਤੇ ਕਰਮ ਕਰੇ ਦੁਖ ਲੱਗੈ ਤਨ ਤਾਏ ਗੁਰ ਪ੍ਰਸਾਦੀ ਸੁਖ ਉਪਜੈ ਜਾ ਗੁਰ ਕਾ ਸਬਦ ਕਮਾਇ ਸੱਚੀ ਬਾਣੀ ਕਰਮ ਕਰੇ ਆਨੰਦ ਨਾਮ ਤੇ ਆਏ ਨਾਨਕ ਜੇਤੋ ਆਪੇ ਲਾਇ ਤਤ ਲੱਗੇ ਕਹਿਣਾ ਕਿਛੁ ਨ ਜਾਏ ਮਹਲਾ ਤੀਜਾ ਹਾਮ ਘਾਰੁ ਨਾਮ ਖਜਾਨਾ ਸਦਾ ਹੈ ਭਗਤ ਭਰੇ ਪੰਡਾਰਾ ਸਤਿਗੁਰੂ ਦਾਤਾ ਜੀ ਕਾ ਸਤ ਜੀਵ ਆ ਦੇਵਨ ਹਾਰਾ ਆਨੰਦਨ ਕੀਰਤਨ ਸਦਾ ਕਰ ਹੈ ਗੁਰ ਕਾ ਸਬਦ ਪਾਰਾ ਸਬਦ ਗੁਰੂ ਕਾ ਸੱਤ ਉਚਰਹਿ ਜੋਗ ਜੋਗ ਵਰਤਾਵਣ ਹਾਰਾ ਇਹ ਮਨੁ ਆ ਸਦਾ ਸੁਖ ਵਸੈ ਸਹਜੇ ਕਰੇ ਵਾਪਾਰਾ ਅੰਤਰਗੁਰ ਗਿਆਨ ਹਰ ਰਤਨ ਹੈ ਮੁਕਤ ਕਰਾਵਣ ਹਾਰਾ ਨਾਨਕ ਜਿਸ ਨੂੰ ਨਦਰ ਕਰੇ ਸੋ ਪਾਏ ਸੋ ਹੋਵੇ ਦਰਸ ਚਾਰਾ ਪੌੜੀ ਤਨ ਤਨ ਸੋ ਗੁਰ ਸਿੱਖ ਕਹੀਐ ਜੋ ਸਤਗੁਰ ਚਰਣੀ ਜਾਏ ਪਿਆ ਤਨ ਤਨ ਸੋ ਗੁਰ ਸਿੱਖ ਕਹੀਐ ਜਿਨ ਹਰ ਨਾਮਾ ਮੁਖ ਰਾਮ ਕਹਿਆ ਤਨ ਤਨ ਸੋ ਗੁਰ ਸਿੱਖ ਕਹੀਐ ਜਿਸ ਹਰ ਨਾਮ ਸੁਣਿਆ ਮਨ ਅਨੰਦ ਭਇਆ ਤਨ ਤਨ ਸੋ ਗੁਰ ਸਿੱਖ ਕਹੀਐ ਜਿਨ ਸਤਗੁਰ ਸੇਵਾ ਕਰ ਹਰ ਨਾਮ ਲਿਆ ਤਿਸ ਗੁਰ ਸਿੱਖ ਕਉ ਹੋਣ ਸਦਾ ਨਮਸਕਾਰੀ ਜੋ ਗੁਰ ਕਾ ਬਾਣੇ ਗੁਰ ਸਿੱਖ ਚੱਲਿਆ ਸ਼ਲੋਕ ਮਹੱਲਾ ਤੀਜਾ ਮਨ ਹਟ ਕੇ ਨਾ ਪਾਇਓ ਔਰ ਸਭ ਥੱਕੇ ਕਰਮ ਕਮਾਈ ਮਨ ਹਟ ਭੇਖ ਕਰ ਭਰਮ ਦੇ ਦੁਖ ਪਾਇਆ ਦੁਜੇ ਪਾਇ ਰਿੱਧ ਸਿੱਧ ਸਭ ਮੋਹ ਹੈ ਨਾਮ ਨਾ ਵਸੈ ਮਨ ਆਈ ਗੁਰ ਸੇ ਬਾਤੇ ਮਨ ਨਿਰਮਲ ਹੋ ਬਾ ਗਿਆਨ ਅੰਧੇ ਰਾਜੇ ਨਾਮ ਰਤਨ ਕਰ ਪ੍ਰਗਟ ਹੋਆ ਨਾਨਕ ਸਹਿਜ ਸਮਾਈ ਮਹੱਲਾ ਤੀਜਾ ਸਬਦੇ ਸਾਦਨ ਆਯੂ ਨਾਮ ਨਾਲ ਲੱਗੋ ਪਿਆਰ ਰਸਨਾ ਫਿੱਕਾ ਬੋਲਣਾ ਤਾਂ ਨਿਤਨਤ ਹੋਏ ਖਵਾਰ ਨਾਨਕ ਕਿਰਤ ਪੈ ਕਮਾਵਣਾ ਕੋਈ ਨ ਮੇਟਣ ਹਾਰ ਪੌੜੀ ਤਨ ਤਨ ਸਤਿਪੁਰਖ ਸਤਿਗੁਰੂ ਹਮਾਰਾ ਜਦ ਮਿਲਿਆ ਹਾਮ ਕੋ ਸ਼ਾਂਤ ਵਾਈ ਤਨ ਤਨ ਸਤਿਪੁਰਖ ਸਤਿਗੁਰੂ ਹਮਾਰਾ ਜਦ ਮਿਲਿਆ ਹਮ ਹਰ ਭਗਤ ਪਾਈ ਤਨ ਤਨ ਹਰ ਭਗਤ ਸਤਿਗੁਰੂ ਹਮਾਰਾ ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ ਤਨ ਤਨ ਹਰ ਗਿਆਨੀ ਸਤਿਗੁਰੂ ਹਮਾਰਾ ਜਿਨ ਵੈਰੀ ਮਿੱਤਰ ਹਮ ਕੋ ਸਭ ਆਮ ਦ੍ਰਿਸ਼ਟ ਦਿਖਾਈ ਤਨ ਤਨ ਸਤਿਗੁਰੂ ਮਿੱਤਰ ਹਮਾਰਾ ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ ਸਲੋਕ ਮਹੱਲਾ ਪਹਿਲਾ ਕਰਹੀ ਮੁੰਦ ਵਿਦੇਸ ਪਰ ਨਿਤ ਝੂਰੇ ਸੰਭਾਲੇ ਮਿਲਦੇ ਟਲਣਾ ਹੋ ਬਈ ਜੇ ਨੀਅਤ ਰਾਸ ਕਰੇ ਮਹੱਲਾ ਪਹਿਲਾ ਨਾਨਕ ਗਾਲੀ ਕੂੜੀਆ ਬਾਜਪ੍ਰੀਤ ਕਰੇ ਤੇ ਚਰ ਜਾਣਾ ਭਲਾ ਕਰ ਜਿ ਚਰ ਲੇਵਾ ਦੇ ਪੌੜੀ ਜਿਨ ਉਪਾਏ ਜੀਏ ਜੀਆ ਤਿੰਨ ਰਖ ਹਰ ਰੱਖਿਆ ਅੰਮ੍ਰਿਤ ਸਚਾ ਨਾਉ ਭੋਜਨ ਚੱਖਿਆ ਤਿਪਤਰਹਿ ਅਗ ਹਾਈ ਮਿੱਟੀ ਪਪੱਖਿਆ ਸਭ ਅੰਦਰ ਇੱਕ ਵਰਤ ਹੈ ਕਿਨਾਂ ਵਿਰਲਾ ਲਖਿਆ ਜਨ ਜਨ ਨਾਨਕ ਪਾਏ ਨੇ ਹਾਲ ਪ੍ਰਭ ਕੀ ਪਾਖਿਆ ਸਲੋਕ ਮਹੱਲਾ 3 ਸਤਿਗੁਰੂ ਨੋ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ ਡਿੱਠਾ ਮੁਕਤਨ ਹੋਵੇ ਜਚਰ ਸਬਦ ਨਾ ਕਰੇ ਵਿਚਾਰ ਹਉਮੈ ਮੈਲ ਨਾ ਚੁੱਕੀ ਨਾਮ ਨੂੰ ਲੱਗਿਆ ਪੈ ਆਰ ਇੱਕ ਆਪੇ ਬਖਸ਼ ਮਿਲਾਏ ਨੂੰ ਦੁਬਿਦਾ ਤਜ ਵਿਕਾਰ ਨਾਨਕ ਇੱਕ ਦਰਸ਼ਨ ਦੇਖ ਮਰ ਮਿਲੇ ਸਤਿਗੁਰ ਹੇਤ ਪਿਆਰ ਮਹੱਲਾ 3 ਸਤਿਗੁਰੂ ਨਾ ਸੇਵਿਓ ਮੂਰਖ ਬੰਦ ਗਵਾਰ ਦੂਜੇ ਪਾਏ ਬਹੁਤ ਦੁੱਖ ਲਾਗਾ ਜਲਤਾ ਕਰੇ ਬੁਕਾਰ ਜਨ ਕਾਰਨ ਗੁਰੂ ਵਿਸਾਰਿਆ ਸੀ ਨਾ ਉਪਕਰੇ ਅੰਤਿਵਾਰ ਨਾਨਕ ਗੁਰਮਤੀ ਸੁਖ ਪਾਇਆ ਬਖਸੇ ਬਖਸਨਹਾਰ ਪੌੜੀ ਤੂੰ ਆਪੇ ਆਪ ਆਪ ਸਭ ਕਰਤਾ ਕੋਈ ਦੂਜਾ ਹੋਏ ਸੋ ਅਬਰੋ ਕਹੀਆ ਹਰ ਆਪੇ ਬੋਲੇ ਆਪ ਬੁਲਾਵੇ ਹਰ ਆਪੇ ਜਾਲ ਥਲ ਰਵ ਰਹੀ ਹੈ ਹਰ ਆਪੇ ਮਾਰੇ ਹਰ ਆਪੇ ਛੋਡੇ ਮਾਨੋ ਹਰ ਸਰਨੀ ਪੜ ਰਹੀ ਹੈ ਹਰਬਿੰਨ ਕੋਈ ਮਾਰ ਜੀਵਾਲ ਨਾ ਸਕੈ ਮਨ ਹੋਏ ਨਚਿੰਦ ਨਸਲ ਹੋਈ ਰਹੀ ਹੈ ਉੱਠਦੇ ਬਹਿਦੇ ਆ ਸੁੱਤੇ ਆ ਸਦਾ ਸਦਾ ਹਰ ਨਾਮ ਧਿਆਈਐ ਜੇ ਨਾਨਕ ਗੁਰਮੁਖ ਹਰ ਲਹੀਐ ਸੁਧ ਇਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਭ ਗੁਰ ਪ੍ਰਸਾਦ ਸੋਰਠ ਮਹੱਲਾ ਪਹਿਲਾ ਕਰ ਪਹਿਲਾ ਚੌਪ ਦੇ ਸਭਨਾ ਮਰਣਾ ਆਇਆ ਵੇ ਚੂੜਾ ਸਭਨਾ ਹਾਂ ਪੁੱਛੋ ਜਐ ਸਿਆਣਾ ਅਗੇ ਮਿਲਣ ਕਾ ਨਾ ਹ ਜਿਨ ਮੇਰਾ ਸਾਹਿਬ ਵੀਸਰ ਬੱਡੜੀ ਵੇ ਦਿਨਤ ਨਾ ਹ ਪੀਸਾ ਲਾਹਿਓ ਸੱਚਾ ਸੋਇ ਜਾਕੀ ਨਦਰ ਸਦਾ ਸੁਖ ਹੋਏ ਰਹਾਉ ਵਟਾ ਕਰ ਸਲਾਹਣਾ ਹੈ ਪੀ ਹੋਸੀ ਸੋਏ ਸਭਨਾ ਦਾਤਾ ਏਕ ਤੂੰ ਮਾਨਸ ਦਾਤ ਮਾਨਸ ਦਾਤ ਨਾ ਹੋਏ ਜੋ ਦਸ ਭਾਵਾਂ ਸੋਤੀਐ ਰਨ ਕਿਰਨ ਨਾ ਹੋਏ ਧਰਤੀ ਉੱਪਰ ਕੋਟ ਗਾੜ ਕੀਤੀ ਗਈ ਵਿਜਾਏ ਜੋ ਸਮਨ ਨ ਮਾਵਨੀ ਤਿੰਨ ਨਾਕ ਨਥਾ ਪਾਈ ਜੇ ਮਨ ਜਾਣੇ ਸੋਰੀਆ ਕਾਹੇ ਮਿੱਠਾ ਕਾਹੇ ਨਾਨਕ ਉਹ ਗੁਣ ਜੇਤੜੇ ਤੇ ਤੇ ਗਲੀ ਜਨੀਰੇ ਜੇ ਗੁਣ ਹੋਣ ਤ ਕੱਟਿਆ ਜੇ ਗੁਣ ਹੋਣ ਤ ਕੱਟਿਆ ਨਸੇ ਭਾਈ ਸੇ ਵੀਰ ਅਗਗੇ ਨ ਮੰਨੀਆਂ ਨ ਮਾਰਕਡ ਹੋਵੇ ਪੀਰ ਸੋਰਟ ਮਹੱਲਾ ਪਹਿਲਾ ਕਰ ਪਹਿਲਾ ਮਨ ਹਾਲੀ ਕਰ ਸਾਣੀ ਕਰਨੀ ਸ਼ਰਮ ਪਾਣੀ ਤਨ ਖੇਤ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ ਪਾਉ ਕਰਮ ਕਰ ਸੰਜਮ ਸਿ ਇਸੇ ਕਰ ਪਗਟ ਦੇਖ ਬਾਬਾ ਮਾਇਆ ਸਾਤ ਨ ਹੋਏ ਇਨ ਮਾਇਆ ਜਗ ਮੋਹਿਆ ਬਿਰਲਾ ਬੂਜਿਆ ਕੋਈ ਰਹਾਉ ਹਾਨ ਹਟ ਕਰ ਆਰ ਜਾ ਸਚ ਨਾਮ ਕਰ ਵਥ ਸੁਰਤ ਸੋਚ ਕਰ ਪਾਂਡਸਾਲ ਤੇ ਸੁਜ ਤਸਨੋ ਰੱਖ ਵਣ ਜਾ ਰਿਆ ਸੋ ਵਣਜ ਕਰ ਲੈ ਲਾ ਹ ਮਨ ਹਸ ਸੁਣ ਸਾਸਤ ਸੋਦਾ ਕਰੀ ਸਤ ਕੋੜੀ ਲੈ ਚਾਲਿ ਖਰਚ ਬਨ ਚੰਗਿਆ ਆ ਮਤ ਮਨ ਜਾਣ ਹ ਕਾਲ ਨਿਰੰਕਾਰ ਕਾ ਦੇਸ ਜਾਹੇ ਤਾ ਸੁਖ ਲਹੇ ਮਹਲ ਲਾਏ ਚਿਤ ਕਰ ਜਾ ਕਰੀ ਮਨ ਨਾਮ ਕਰ ਕੰਮ ਬੰਨ ਬਦੀਆ ਕਰਤਾ ਵਣੀ ਤਾਕ ਵਖੇ ਤਨ ਨਾਨਕ ਵਖੇ ਨਦਰ ਕਰ ਚੜੈ ਚਵਗਣ ਵੰਨ ਸੋਰਠ ਮਹੱਲਾ ਪਹਿਲਾ ਚੌਤੁਕੇ ਮਾਈ ਬਾਪ ਕੋ ਬੇਟਾ ਨੀ ਕਾ ਸਸੁਰਾ ਚਤੁਰ ਜਵਾਈ ਬਾਲ ਕੰਨਿਆ ਕੋ ਬਾਪ ਪਿਆਰਾ ਭਾਈ ਕੋ ਅਤ ਭਾਈ ਹੁਕਮ ਪਇਆ ਬਾਹਰ ਕਰ ਛੋਟਿਆ ਕਿਨ ਮਹ ਭਈ ਬਰਾਈ ਨਾਮਦਾਨ ਅਸਨਾਣ ਨਾ ਮਨਮੁਖ ਤਿਤ ਤਨ ਢੂੜ ਤਮਾਈ ਮਨ ਮੰਨਿਆ ਨਾਮ ਸਖਾਈ ਪਾਏ ਭਗੋ ਪਾਏ ਪਰੋ ਗੁਰ ਗਾਇ ਬਲਹਾਰੇ ਜਿਨ ਸਾਚੀ ਬੂਝ ਬਜਾਈ ਰਹਾਉ ਜਗ ਸੋ ਝੂਠ ਪ੍ਰੀਤ ਮਨ ਵਿਦਿਆ ਜਨ ਸੋ ਬਾਦ ਰਚਾਈ ਮਾਇਆ ਮਗਨ ਮਹਿਨ ਸਮਗ ਜੋ ਹੈ ਨਾਮ ਨਾ ਲਿਵੈ ਮਰੈ ਬਿਕਖਾਈ ਗੰਧਣ ਬੈਣ ਰਤਾ ਹਿਤਕਾਰੀ ਸਬਦ ਸੁਰਤ ਨਾ ਆਈ ਰੰਗ ਨਾ ਰਤਾ ਰਸ ਨਹੀਂ ਵਿਦਿਆ ਮਨਮਖ ਪਤ ਗਵਾਈ ਸਾਧ ਸਭਾ ਮਹਿ ਸਹਜ ਨ ਚਾਖਿਆ ਜਿਹਬਾਰ ਰਸ ਨਹੀਂ ਰਾਈ ਮਾਨ ਤਨ ਤਨ ਤੁ ਆਪਣਾ ਕਰ ਜਾਨੀਆਂ ਦਰ ਕੀ ਖਬਰ ਨ ਪਾਈ ਅੱਖੀ ਮੀਟ ਚੱਲਿਆ ਅੰਧਿਆਰਾ ਦਾਰੁ ਘਰ ਦਸ ਨ ਪਾਈ ਜੰਮ ਦਰਬਾਦ ਠੌਰ ਨ ਪਾਵੇ ਆਪਣਾ ਕੀ ਕਮਾਈ ਨਦਰ ਕਰੇ ਤਾਂ ਕੀ ਵੇਖੈ ਕਹਿਣਾ ਕਥਨ ਨ ਜਾਈ ਕੰਨੀ ਸੁਣ ਸੁਣ ਸਬਦ ਸਲਾਹੀ ਅੰਮ੍ਰਿਤ ਰਿਦੈ ਵਸਾਈ ਨਿਰਪੋ ਨਿਰੰਕਾਰ ਨਿਰਵੈਰ ਪੂਰਨ ਜੋਤ ਸਮਾਈ ਨਾਨਕ ਗੁਰਵਿੰਨ ਭਰਮ ਨ ਭਾਗਿਆ ਸਚ ਨਾਮ ਵਡਿਆਈ ਸੋਰਠ ਮਹੱਲਾ ਪਹਿਲਾ ਤੁਤਕੇ ਪੋੜ ਧਰਤੀ ਪੜ ਪਾਣੀਆਂ ਸਣ ਚਾਰ ਕੁੰਟ ਚੌਬਾਰਾ ਪੂਣ ਧਰਤੀ ਪੂਣ ਪਾੜੀ ਆਸ ਪਾਣੀ ਆਸਣ ਚਾਰ ਕੁੰਟ ਚੋਬਾਰਾ ਸਗਲ ਭਵਨ ਕੀ ਮੂਰਤ ਵੇਖਾ ਮੁਖ ਤੀਰ ਟਕਸਾਲ ਮੇਰੇ ਸਾਹਿਬਾ ਤੇਰੇ ਜੋਜ ਬਣਾਣਾ ਜਲ ਥਲ ਮਹੀਲ ਪਰਪੁਰ ਲੀਣਾ ਆਪੇ ਸਰਬ ਸੁਮਾਣਾ ਰਹਾਉ ਜਹਿ ਜਹਿ ਦੇਖਾਂ ਤਹ ਜੋਤ ਤੁਮਾਰੀ ਤੇਰਾ ਰੂਪ ਕਨੇਹਾ ਇਕਤ ਰੂਪ ਫਿਰਹ ਪਰਚੰਨਾ ਕੋਈ ਨਾ ਕਿਸ ਜਿਹਾ ਅੰਡਜ ਜੇਰਜ ਉਤਪਜ ਸੇਤਜ ਤੇਰੇ ਕੀਤੇ ਜਨਤਾ ਏਕ ਪੁਰਬ ਮੈਂ ਤੇਰਾ ਦੇਖਿਆ ਤੂੰ ਸਬਨਾ ਮਹੀਂ ਰਵੰਤਾ ਤੇਰੇ ਗੁਣ ਬਹੁਤੇ ਮੈਂ ਇੱਕ ਨ ਜਾਣਿਆ ਮੈਂ ਮੂਰਖ ਕਿਛ ਦੀਜੈ ਪ੍ਰਾਨੁਤ ਨਾਨਕ ਸੁਣ ਮੇਰੇ ਸਾਹਿਬ ਡੁੱਬਦਾ ਪੱਥਰ ਲੀਜੈ ਸੋਰਠ ਮਹੱਲਾ ਪਹਿਲਾ ਹੋਂ ਪਾਪੀ ਪਤ ਤੁਮ ਹੋਂ ਪਾਪੀ ਪਤ ਤ ਪਰਮ ਪਖੰਡੀ ਤੂੰ ਨਿਰਮਲ ਨਨਕਾਰ ਹੀ ਅਮਰਤ ਚਾਕ ਪਾਰਮ ਰਸ ਰਾਤੇ ਠਾਕੁਰ ਸਰਨ ਤੁਮਾਰੀ ਕਰਤਾ ਤੂੰ ਮੈਂ ਮਾਨ ਨਿਮਾਨੀ ਮਾਨਮ ਹੱਤ ਨਾਮ ਤਨ ਪੱਲਾ ਸੱਚਾ ਸਬਦ ਸਮਾਨੇ ਰਹਾਓ ਤੂੰ ਪੂਰਾ ਹਮ ਊਰੇ ਹੋ ਚੇ ਤੂੰ ਗੋਰਾ ਹਮ ਹੋਰੇ ਤੁਝੇ ਮਨ ਰਾਤੇ ਅਹਨਸ ਪਰਭਾਤੇ ਹਰ ਰਸਨਾ ਜਾਪ ਮੰਨ ਰਹੀ ਤੁਮ ਸਾਚੇ ਹਮ ਤੁਮ ਹੀ ਰਾਚੇ ਸਬਦ ਭੇਦ ਫਨ ਸਾਚੇ ਅਹਨਸ ਨਾਮ ਰਤੇ ਸੂਚੇ ਮਹਾਰ ਜਨਮ ਇਸ ਇਕਾਤੀ ਅਵਰਣ ਦੀ ਸੇ ਕਿਸ ਸਲਾਹੀ ਤੇ ਸਹਸ੍ਰੀਕ ਨ ਕੋਈ ਪ੍ਰਣੋਤ ਨਾਨਕ ਦਸਨ ਦਾਸਾ ਗੁਰਮਤ ਜਾਨਿਆ ਸੋਈ ਸੋ ਰਠ ਮਹਲਾ ਪਹਿਲਾ ਅਲਖ ਅਪਾਰ ਅਗੰਮ ਅਗੋਚਰ ਨਾਥ ਦਸਗਲ ਨਗਰਮਾ ਜਾਤੋ ਜਾਤੋ ਜੁਨੀ ਸੰਪਹੁ ਨਾਥ ਸੁਪਹੁ ਨ ਪਰਮਾ ਸੱਤਿ ਸਚਾਰ ਵਿਟੋ ਕਰਬਾਣ ਨਾਥ ਸਰੂਪ ਵਰਨ ਨਹੀਂ ਰਖਿਆ ਸੱਚ ਸ਼ਬਦ ਨੀਸਾਣ ਰਹਾਉ ਨਾਥ ਸਮਾਤ ਪਤਾ ਸੁਤ ਬੰਧਪ ਨਾਥ ਸੁਕਾਮਨਾ ਨਾਰੀ ਅਕੁਲ ਨਰੰਜਨਾ ਪਰੰਪਰ ਅਕੁਲ ਨਰੰਜਨ ਅਪਰ ਪਰੰਪਰ ਸਗਲੀ ਜੋਤ ਤੇ ਤੁਮਾਰੀ ਘਟ ਘਟ ਅੰਤਰ ਬ੍ਰਹਮ ਲੁਕਾਇਆ ਘਟ ਘਟ ਜੋਤ ਸੁਭਾਈ ਬਜਰ ਕਪਾਟ ਮੁਕਤੇ ਗੁਰਮਤੀ ਨਿਰਪੈ ਤਾੜੀ ਲਾਈ ਜੰਤ ਉਪਾਏ ਕਾਲ ਸਰਜੰਤਾ ਵਾਸਗਤ ਜਗਤ ਸੁਭਾਈ ਸਤਿਗੁਰ ਸੇ ਪਦਾਰਥ ਪਾਵ ਹੈ ਸੂਚਾ ਸਬਦਿਕਾ ਮਾਹੀ ਸੂਚਾ ਪੰਡ ਸੱਚ ਸਮਾਵੇ ਬਿਰਲਾ ਸੂਚਾ ਚਾਰੀ ਤੰਤ ਕਉ ਪਰਮ ਤੰਤ ਮਿਲਾਇਆ ਨਾਨਕ ਸਰਨ ਦਮਾਰੀ ਸੂਰਠ ਮਹੱਲਾ ਪਹਿਲਾ ਜਿਉ ਮੀਨਾ ਬਿਨ ਪਾਣੀਆਂ ਤਉ ਸਾਕਤ ਮਰ ਪਿਆਸ ਤਿਉ ਹਰ ਬਿਨ ਮਰੀਆ ਰੀ ਮਨਾ ਜੋ ਬਿਰਤਾ ਜੋ ਅਬ ਅਸਾਸ ਮਾਨ ਰੀ RAM ਨਾਮ ਦਸਲੇ ਬਿਨ ਗੁਰ ਇਹੁ ਰਸ ਕਿਉ ਰ ਬੇਨਗੌਰ ਇਹੋ ਰਸ ਕਿਉ ਲਹੋ ਗੁਰ ਮਿਲੈ ਹਰ ਦੇ ਰਹਾਓ ਸੰਤ ਜਨਾ ਮਿਲ ਸੰਗਤੀ ਗੁਰ ਮੁਖ ਤੀਰਤ ਹੋਈ 86 ਤੀਰਤ ਮੱਜ ਨਾ ਗੁਰ ਦਰਸ ਪ੍ਰਾਪਤ ਹੋਈ ਜਿਉ ਜੋਗੀ ਜਤ ਬਾਹਰਾ ਤਾਪ ਨਾਹੀ ਸਤ ਸੰਤੋਖ ਤੇਉ ਨਾਮੇ ਬਿਨ ਦੇਹ ਰੀ ਜਮ ਮਾਰੇ ਅੰਤਰ ਦੁਖ ਸਾਗਤ ਪ੍ਰੇਮ ਨਾ ਪਾਈਆ ਹਰ ਪਾਈਆ ਸਤਿ ਗੁਰਪਾਏ ਸੁਖ ਦਾਤਾ ਸੁਖ ਦੁਖ ਦਾਤਾ ਗੁਰ ਮਿਲੈ ਕਹ ਨਾਨਕ ਸਿਬਤ ਸਮਾਇ ਸੁਰਟ ਮਹੱਲਾ ਪਹਿਲਾ ਉਪਰਵਦਾਤਾ ਦਾਨ ਮਤ ਪੂਰਾ ਹਮਤਾਰ ਥਾਰੇ ਪੇਖਾਰੀ ਜੀਉ ਮੈਂ ਕੀ ਮੰਗੋ ਕਿਛੁ ਤੇਰ ਨਾ ਰਹਾਈ ਹਰਦੀਜੈ ਨਾਮ ਪਿਆਰੀ ਜੀਉ ਘਟ ਘਟ ਰਵ ਰਹਿ ਆਪਨਵਾਰੀ ਜਲਤਲ ਮਹੀਲ ਗੁਪਤੋ ਵਰਤਾ ਗੁਰਸਬਦੀ ਦੇਖ ਨਹਾਰੀ ਜੀਉ ਰਹਾਉ ਮਾਰਤ ਪਿਆਲ ਕਾਸ ਦਿਖਾਇਓ ਗੁਰਸਤ ਗੁਰ ਕਿਰਪਾ ਧਾਰੀ ਜੀਉ ਸੋ ਬ੍ਰਹਮ ਜੋਨੀ ਹੈ ਪੀਹੋਨੀ ਘਟ ਪੀਤਰ ਦੇਖ ਮਰਾਰੀ ਜੀਉ ਇਨ ਜਾਨ ਨਮ ਬਰਨ ਕੋ ਇਹੋ ਜਗ ਬਪੜੋ ਇਨ ਦੂਜਾ ਭਗਤ ਵਿਸਾਰੀ ਜੀਓ ਸਤਿਗੁਰ ਮਿਲੈ ਤਾ ਗੁਰਮਤ ਪਾਈਆ ਸਾਖਤ ਬਾਜੀ ਹਾਰੀ ਜੀਓ ਸਤਿਗੁਰ ਬੰਧਨ ਤੋੜ ਨਰਾਰੇ ਬੋੜ ਨ ਕਰਪ ਮਝਾਰੀ ਜੀਓ ਨਾਨਕ ਗਿਆਨ ਰਤਨ ਪਰਗਾਸਿਆ ਹਾਰ ਮਨਵਸਿਆ ਨਰੰਕਾਰੀ ਜੀਓ ਸੋਰਠ ਮਹਲਾ ਪਹਿਲਾ ਜਿਸ ਜਾਲ ਨਿਧ ਕਾਰਨ ਤੁਮ ਜਗ ਆਏ ਸੋ ਅੰਮ੍ਰਿਤ ਗੁਰ ਪਾਹੀ ਜੀਓ ਛੋਡਹੁ ਵੇਸ ਭੇਖ ਚਤੁਰਾਈ ਦੁਬਿਦਾ ਇਹੋ ਫਲ ਨਾਹੀ ਜੀਓ ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ ਬਾਹਰ ਢੂਡਤ ਬਹੁਤ ਦੁਖ ਪਾਵਹਿ ਘਰ ਅੰਮ੍ਰਿਤ ਘਾਟ ਮਾਹੀ ਜੀਓ ਰਹਾਉ ਅਭੁਗੁਣ ਛੋੜ ਗੁਨਾ ਕਉਤਾ ਬਹੋ ਕਰ ਅਭੁਗੁਣ ਪਸ਼ੁਤਾਹੀ ਜੀਓ ਸਰ ਅਪਸਰ ਕੀ ਸਾਰ ਨਾ ਜਾਣ ਹੈ ਫੇਰ ਫਿਰ ਕੀਚ ਬੁਢਾਹੀ ਜੀਓ ਅੰਤਰ ਮੈਲ ਲੋਭ ਬਹੁ ਝੂਠੇ ਬਾਹਰ ਨਾ ਬਹ ਕਾਹੀ ਜੀਓ ਨਿਰਮਲ ਨਾਮ ਜਪੋ ਸਾਧ ਗੁਰਮੁਖ ਅੰਤਰ ਕੀ ਗਤਿ ਤਾਹੀ ਜਿਉ ਪਰ ਹਰ ਲੋਭ ਨਿੰਦਾ ਕੂੜ ਤਿਆਗੋ ਸਚ ਗੁਰ ਬਚਨੀ ਫਲ ਪਾਹੀ ਜਿਉ ਜਿਉ ਭਾਵੈ ਤਿਉ ਰਖੋ ਹਰ ਜਿਉ ਜਨ ਨਾਨਕ ਸਬਦ ਸਲਾਹੀ ਜਿਉ ਸੋਰਠ ਮਹਲਾ ਪਹਿਲਾ ਪੰਚ ਪਦੇ ਆਪਣਾ ਘਰ ਮੂਸਤ ਰੱਖਣਾ ਸਾਕ ਹੈ ਕੀ ਪਾਰ ਘਰ ਜੋ ਹਨ ਦਾਗਾ ਘਰ ਦਰ ਰਖਹ ਜੇ ਰਸ ਚਖਹ ਜੋ ਗੁਰਮੁਖ ਸੇਵਕ ਲਾਗਾ ਮਾਨ ਰੇ ਸਮਝ ਕਵਨ ਮਤ ਲਾਗਾ ਨਾਮ ਵਿਸਾਰ ਅਨ ਰਸ ਲੋਭਾਣੇ ਫਿਰ ਪਛਤਾਹੇ ਅਭਾਗਾ ਰਹਾ ਆਵਤ ਕਉ ਹਰਖ ਜਾਤ ਕਉ ਰੋਵਹਿ ਇਹੋ ਦੁਖ ਸੁਖ ਨਾਲ ਲਾਗਾ ਆਪੇ ਦੁਖ ਸੁਖ ਭੋਗ ਪੋਗਾਵੇ ਗੁਰਮੁਖ ਸੋ ਅਨਰਾਗਾ ਹਰ ਰਸ ਉਪਰ ਅਵਰ ਕਿਆ ਕਹੀਐ ਜਿਨ ਪਿਆਸੋ ਤ੍ਰਿਪਤਾਗਾ ਮਾਇਆ ਮੋਹੇ ਮਾਇਆ ਮੋਹਿਤ ਜਿਨ ਇਹੋ ਰਸ ਖੋਇਆ ਜਾ ਸਾਖਤ ਦੁਰਮਤ ਲਾਗਾ ਮਨ ਕਾ ਜੀਉ ਪਵਨ ਪਤ ਦੇਹੀ ਦੇਹੀ ਮਹ ਦੇਉ ਸਮਾਗਾ ਜੇ ਤੂ ਦੇਹ ਤਾ ਹਰ ਰਸ ਗਾਈ ਮਨ ਤ੍ਰਿਪਤਾ ਹਾਰ ਲਿਵ ਲਾਗਾ ਸਾਧ ਸੰਗਤ ਮਹ ਹਰ ਰਸ ਪਾਈਐ ਗੁਰ ਮਿਲਿਆ ਜਾਮ ਭਉ ਭਾਗਾ ਨਾਨਕ ਰਾਮ ਨਾਮ ਜਪ ਗੁਰਮੁਖ ਹਰ ਪਾਏ ਮਸਤਕ ਭਾਗਾ ਸੋਰਠ ਮਹਲਾ ਪਹਿਲਾ ਸਰਬ ਜੀ ਆਸਰ ਲੇਖ ਤੁਰਾ ਹੂ ਬਿਨ ਲੇਖੈ ਨਹੀਂ ਕੋਈ ਜੀਉ ਤਾਪ ਅਲੇਖ ਕੁਦਰਤ ਕਰ ਦੇਖੈ ਹੁਕਮ ਚਲਾਏ ਸੋਈ ਜਿਉ ਮਨ ਰੇ RAM ਜਪੋ ਸੁਖ ਹੋਈ ਐਹ ਨਿਸ ਗੁਰ ਕੇ ਚਰਨ ਸਰੇਬਹੁ ਹਰ ਦਾਤਾ ਭੁਗਤਾ ਸੋਈ ਰਹਾਉ ਜੋ ਅੰਤਰ ਸੋ ਬਾਹਰ ਦੇਖਹੁ ਅਵਰ ਨ ਦੂਜਾ ਕੋਈ ਜਿਉ ਗੁਰਮੁਖ ਇਕ ਦ੍ਰਿਸ਼ਟ ਕਰ ਦੇਖਹੁ ਘਾਟ ਘਾਟ ਜੋਤ ਸਮੋਈ ਜਿਉ ਚਲਤਾ ਉਠਾ ਕੇ ਰਖੋ ਘਰ ਆਪਣਾ ਗੁਰ ਮਿਲਿਆ ਇਹ ਮਤ ਹੋਈ ਜੀਓ ਦੇਖ ਅਦ੍ਰਿਸ਼ਟ ਰਹੋ ਬਿਸਮਾਦੀ ਦੁੱਖ ਬਿਸਰੈ ਸੁਖ ਹੋਈ ਜੀਓ ਪੀਵਹੁ ਅਪਿਓ ਪਰਮ ਸੁਖ ਪਾਈਐ ਨਿਜ ਘਰ ਵਾਸਾ ਹੋਈ ਜੀਓ ਜਨਮ ਮਰਨ ਭਵ ਭੰਜਨ ਗਾਈਐ ਪੁਨਰਪ ਜਨਮ ਨਾ ਹੋਈ ਜੀਓ ਤਤ ਨਿਰੰਝਣ ਜੋਤ ਸਬਾਈ ਸੋਹੰ ਭੇਦ ਨਾ ਕੋਈ ਜੀਓ ਅਪਰੰਪਰ ਪਾਰ ਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਓ ਸੋਰਠ ਮਹੱਲਾ ਪਹਿਲਾ ਘਰ ਤੀਜਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਜਾ ਤਿਸ ਭਾਵਾ ਤਦ ਹੀ ਗਾਵਾ ਤਾ ਗਾਵੇ ਕਾ ਫਲ ਪਾਵੈ ਗਾਵੇ ਕਾ ਫਲ ਹੋਈ ਜਾ ਆਪੇ ਦੇਵੈ ਸੋਈ ਮਨ ਮੇਰੇ ਗੁਰਬਚਨੀ ਨਿਤ ਪਾਈ ਤਾ ਤੇ ਸੱਚ ਮਹਿ ਰਹੇ ਅਸ ਮਾਇਰ ਹਾਉ ਗੁਰ ਸਾਖੀ ਅੰਤਰ ਜਾਗੀ ਤਾ ਚੰਚਲ ਮਨ ਤਿਆਗੀ ਗੁਰ ਸਾਖੀ ਕਾਉ ਜੀ ਆਰਾਤਾ ਮਿਟਿਆ ਸਗਲ ਅੰਧਿਆਰਾ ਗੁਰ ਚਰਨੀ ਮਨ ਲਾਗਾ ਤਾ ਜਾਮ ਕਾ ਮਾਰਗ ਭਾਗਾ ਭੈ ਵਿੱਚ ਨਿਰਭਉ ਪਾਇਆ ਤਾ ਸਹਜੈ ਕੈ ਘਰ ਆਇਆ ਪੰਨ ਤ ਨਾਨਕ ਬੂਝੈ ਕੋ ਵਿਚਾਰੀ ਇਸ ਜਗ ਮਹਿ ਕਰਨੀ ਸਾਰੀ ਕਰਨੀ ਕੀਰਤ ਹੋਈ ਜਾ ਆਪੇ ਮਿਲਿਆ ਸੋਈ ਸੋਰਠ ਮਹਲਾ 3 ਜਾ ਘਰ ਪਹਿਲਾਇਕ ਓਅੰਕਾਰ ਸਤਗੁਰ ਪ੍ਰਸਾਦ sevak sev karhe sab teri jin sabda saad aaya gur kripa te nirmal ho aa jin vich ho aap gawayan aan din gun gaav he nit saache gur kae sabd sohaya mere thakur ham barak saran tumari eko sacha sat tu keval aap murari rahao jaagta rahe tini prab paaya sab de haumai mari girhi mah sada haar jaan udaasi gyan tat vichari sat gur sev sada sukh paaya har rakha aur tari eh ho manua dah des thav da dujaye paaye khawayan ਮਨਮੁਖ ਮੁਗਧ ਹਾਰ ਨਾਮ ਨਾ ਜੇਤਾ ਬਿਰਥਾ ਜਨਮ ਗਵਾਇਆ ਸਾਧ ਗੁਰ ਭੇਟੇ ਤਾ ਨਾ ਉਪਾਏ ਹਉ ਮੈਂ ਮੋਹ ਚੁਕਾਇਆ ਹਾਰ ਜਨ ਸਾਚੇ ਸਾਚ ਕਮਾਵ ਹੈ ਗੁਰ ਕਾ ਸਬਦ ਵਿਚਾਰੀ ਆਪੇ ਮੇਲ ਲਾਇ ਪ੍ਰਭ ਸਾਚੈ ਸਾਚ ਰਖਿਆ ਔਰ ਧਾਰੀ ਨਾਨਕ ਨਾ ਬਹੋ ਗਾਤ ਮਤ ਪਾਈ ਈ ਹਾਰਾਸ ਹਮਾਰੀ ਸੋਰਠ ਮਹਲਾ ਤੀਜਾ ਭਗਤ ਖਜ਼ਾਨਾ ਭਗਤਨ ਕਉ ਦੀਆ ਨਾਉ ਹਾਰ ਧਨ ਸਾਚ ਸੋਏ ਅਖੋਟ ਨਾਮ ਧਨ ਕਦਿ ਨਿਕਟੈ ਨਾਹੀ ਕਿਨੈ ਨਾ ਕੀਮਤ ਹੋਏ ਨਾਮ ਧਨ ਮੁਖ ਉਜਲੇ ਹੋਏ ਹਰ ਪਾਇਆ ਸੱਚ ਸੋਏ ਮਨ ਮੇਰੇ ਗੁਰ ਸਬਦੀ ਹਰ ਪਾਇਆ ਜਾਏ ਬਿਨ ਸਬਦੈ ਜਗ ਭੁਲਦਾ ਫਿਰਦਾ ਦਰਗਹ ਮਿਲੇ ਸਜਾਇ ਰਹਾਉ ਇਸ ਦੇਹੀ ਅੰਦਰ ਪੰਜ ਚੋਰ ਵਸਹਿ ਕਾਮ ਕ੍ਰੋਧ ਲੋਭ ਮੋਹ ਅਹੰਕਾਰਾ ਅੰਮ੍ਰਿਤ ਲੂਟਹਿ ਮਨ ਮੁਖ ਨਹੀਂ ਬੂਝਹਿ ਕੋਈ ਨਾ ਸੁਣੈ ਪੁਕਾਰਾ ਅੰਦਾ ਜਗਤ ਅੰਧ ਵਰਤਾਰਾ ਬਾਜ ਗੁਰੂ ਗੁਬਾਰਾ ਹਉ ਮੈਂ ਮੇਰਾ ਕਾਰ ਕਰਿ ਵਿਗੁੱਤੇ ਕਿਹੋ ਚੱਲੈ ਨਾ ਚਲਦਿਆ ਨਾਲ ਗੁਰਮੁਖ ਹੋਵੈ ਸੋ ਨਾਮ ਤੇ ਆਵੈ ਸਦਾ ਹਰ ਨਾਮ ਸੰਮਾਲ ਸੱਚੀ ਬਾਣੀ ਹਰ ਗੁਣ ਗਾਵੇ ਨਦਰਿ ਨਦਰਿ ਨਿਹਾਲ ਸਤ ਗੁਰ ਗਿਆਨ ਸਦਾ ਘਟ ਚਾਨਣ ਅਮਰ ਸਿਰ ਬਾਦਿ ਸਾਹਾ ਆਣ ਦਿਨ ਭਗਤ ਕਰਹਿ ਦਿਨ ਰਾਤਿ RAM ਨਾਮ ਸੱਚ ਲਾਹਾ ਨਾਨਕ RAM ਨਾਮ ਨੇ ਸਤਾਰਾ ਸਬਦ ਰਤੇ ਹਰ ਪਾਹਾ ਸੋਰਠ ਮਹਲਾ ਤੀਜਾ ਦਾਸਨ ਦਾਸ ਹੋਵੇ ਤਾਂ ਹਾਰ ਪਾਏ ਵਿੱਚ ਹੋ ਆਪ ਗਵਾਈ ਭਗਤਾ ਕਾ ਕਾਰਜ ਹਰ ਅਨੰਦ ਹੈ ਅਣ ਦਿਨ ਹਰ ਗੁਣ ਗਾਈ ਸਬਦ ਰਤੇ ਸਦਾਇ ਕਰੰਗੀ ਹਾਰ ਸਿਉ ਰਹੇ ਸਮਾਈ ਹਰ ਜੀਓ ਸਾਚੀ ਨਦਰ ਤੁਮਾਰੀ ਆਪਣਿਆਂ ਦਾਸਾਂ ਨੂੰ ਕਿਰਪਾ ਕਰ ਪਿਆਰੇ ਹਰ ਰੱਖੋ ਪੈਜ ਹਮਾਰੀ ਰਹਾਓ ਸਬਦ ਸਲਾਹੀ ਸਦਾ ਹੋ ਜੀਵਾ ਗੁਰਮਤੀ ਭਉ ਭਾਗਾ ਮੇਰਾ ਪ੍ਰਭ ਸਾਚਾ ਤਸਵਾਲਿਓ ਗੁਰ ਸੇਵਿਆ ਚਿਤ ਲਾਗਾ ਸਾਚਾ ਸਬਦ ਸੱਚੀ ਸੱਚ ਬਾਣੀ ਸੋ ਜਨ ਅਣ ਦਿਨ ਜਾਗਾ ਮਹਾ ਗੰਭੀਰ ਸਦਾ ਸੁਖ ਦਾਤਾ ਤਿਸ ਕਾ ਅੰਤ ਨਾ ਪਾਇਆ ਪੂਰੇ ਗੁਰ ਕੀ ਸੇਵਾ ਕਿੰਨੀ ਚਿੰਤ ਹਰ ਮਨ ਵਸਾਇਆ ਮਨ ਤਨ ਨਿਰਮਲ ਸਦਾ ਸੁਖ ਅੰਤਰ ਵਿੱਚ ਹੋ ਭਰਮ ਚੁਕਾਇਆ ਹਰ ਕਾ ਮਾਰਗ ਸਦਾ ਪੰਥ ਵਿਖੜਾ ਕੋ ਪਾਏ ਗੁਰ ਵਿਚਾਰ ਆਹਰ ਕੈ ਰੰਗ ਰਾਤਾ ਸਬਦੇ ਮਾਤਾ ਹਉ ਮੈਂ ਤਜੇ ਵਿਕਾਰਾ ਨਾਨਕ ਨਾਮ ਰਤਾਏ ਇੱਕ ਰੰਗ ਇੱਕ ਰੰਗੀ ਸਬਦ ਸਵਾਰਣ ਹਾਰਾ ਸੋਰਠ ਮਹਲਾ 3 ਜਹਾ ਹਾਰ ਜੀਓ ਤੁਧ ਨੂੰ ਸਦਾ ਸਾਲਾਹੀ ਪਿਆਰੇ ਜਿ ਚਰ ਘਟ ਅੰਤਰ ਹੈ ਸਾ ਸਾ ਇੱਕ ਪਾਲ ਖੇਨ ਵਿਸਰਹਿ ਤੂ ਸੁਆਮੀ ਜਾਣਉ ਬਰਸ ਪਚਾਸਾ ਹਮ ਮੂੜ ਮੁਗਦ ਸਦਾ ਸੇ ਭਾਈ ਗੁਰ ਕੈ ਸਬਦ ਪਰਗਾਸਾ ਹਾਰ ਜੀਓ ਤੁਮ ਆਪੇ ਦੇਹੋ 부ਝਾਈ ਹਾਰ ਜੀਓ ਤੁਧ ਵਿਟ ਹਵਾਰਿਆ ਸਾਧਹੀ ਤੇਰੇ ਨਾਮ ਵਿਟ ਹਬਾਲ ਜਾਈ ਰਹਾਓ ਹਮ ਸਬਦ ਮੋਏ ਸਬਦ ਮਾਰ ਜੀ ਵਾਲੇ ਭਾਈ ਸਬਦੇ ਹੀ ਮੁਕਤ ਪਾਈ ਸਬਦੇ ਮਾਨ ਤਨ ਨਿਰਮਣ ਹੋਆ ਹਰ ਵਸਿਆ ਮਨ ਆਈ ਸਬਦ ਗੁਰ ਦਾਤਾ ਜੇਤ ਮਨ ਰਾਤਾ ਹਾਰ ਸਿਉ ਰਹਿ ਆਸਮਾਈ ਸਬਦ ਨਾ ਜਾਣ ਹੈ ਸੇ ਅੰਨੇ ਬੋਲੇ ਸੇ ਕਿਤ ਆਏ ਸੰਸਾਰ ਆ ਹਾਰ ਰਾਸ ਨਾ ਪਾਇਆ ਬਿਰਥਾ ਜਨਮ ਗਵਾਇਆ ਜਮਹਵਾਰੋ ਵਾਰਾ ਬਿਸਟਾ ਕੇ ਕੀੜੇ ਬਿਸਟਾ ਮਾਹੇ ਸਮਾਨੇ ਮਨ ਮੁਖ ਮੁਗਦ ਗੁਬਾਰਾ ਆਪੇ ਕਰ ਵੇਖੈ ਮਾਰਗ ਲਾਏ ਭਾਈ ਤਿਸ ਬਿਨ ਅਵਰ ਨ ਕੋਈ ਜੋ ਧੁਰ ਲਿਖਿਆ ਸੋ ਕੋਈ ਨਾ ਮਿਟਾਏ ਭਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸਿਆ ਮਨ ਅੰਤਰ ਭਾਈ ਅਵਰਨਾ ਦੂਜਾ ਕੋਈ ਸੋਰਠ ਮਹੱਲਾ ਤੀਜਾ ਗੁਰਮੁਖ ਭਗਤ ਕਰਹਿ ਪ੍ਰਭ ਭਾਵਹਿ ਆਨੰਦਿ ਨਾਮ ਵਖਾਣੇ ਭਗਤਾ ਕੇਸਾਰ ਕਰਹਿ ਆਪ ਰਖਹਿ ਜੋ ਤੇਰਾ ਮਨ ਭਾਣੇ ਤੂ ਗੁਣ ਦਾਤਾ ਸਬਦ ਪਛਾਤਾ ਗੁਣ ਕਹਿ ਗੁਣੀ ਸਮਾਣੇ ਮਨ ਮੇਰੇ ਹਰਿ ਜੀਉ ਸਦਾ ਸਮਾਲ ਅੰਤ ਕਾਲ ਤੇਰਾ ਬੇਲੀ ਹੋਵੈ ਸਦਾ ਨਿਭਹਿ ਤੇਰੇ ਨਾਲ ਰਹਾਉ ਦੁਸ਼ਟ ਚੌਕੜੀ ਸਦਾ ਕੂੜ ਕਮਾਵਹਿ ਨਾ ਬੂਝਹਿ ਵਿਚਾਰੇ निंदा दुष्टि ते केन फल पाया हर नाखस नख है बिदारै प्रहलाद जान साध हर गुण गावै हर जीव लए उबारै आप सकाओ बहु भला कर जान है मनमुख मातना काई साधु जन की निंदा व्यापै जासन जन्म गवाइ राम नाम कदे चेतह नाहीं अंत गए पछताई सफल जन्म भक्ता का कीता गुरु सेवा आप लाए सबदे रातै सहजै माते आन दिन हर गुण गाए ਨਾਨਕ ਦਾਸ ਕਹੈ ਬੇਨੰਤੀ ਹਉਲਾਗਾ ਤਨ ਕੈ ਪਾਏ ਸੋਰਠ ਮਹਲਾ ਤੀਜਾ ਸੋ ਸਿੱਖ ਸਖਾ ਬੰਧ ਪਹੈ ਭਾਈ ਜੇ ਗੁਰ ਕੇ ਬਾਣੇ ਵਿੱਚ ਆਵੇ ਆਪਣੇ ਬਾਣੇ ਜੋ ਚੱਲੈ ਭਾਈ ਵਿਛੜ ਚੋਟਾ ਖਾਵੈ ਬਿਨ ਸਤਗੁਰ ਸੁਖ ਕਦੇ ਨਾ ਪਾਵੈ ਭਾਈ ਫਿਰ ਫਿਰ ਪਛੋਤਾਵੈ ਹਰ ਕੇ ਦਾਸ ਸੁਹੇਲੇ ਭਾਈ ਜਨਮ ਜਨਮ ਕੇ ਕਿਲ ਬਿਖ ਦੁਖ ਕਟ ਆਪੇ ਮੇਲ ਮਿਲਾਇ ਰਹਾਓ ਇਹੋ ਕੋਟੰਬ ਸਭ ਜੀਅ ਕੇ ਬੰਧਨ ਭਾਈ ਭਰਮ ਭੁੱਲਾ ਸੰਸਾਰਾ ਬਿਨ ਗੁਰ ਬੰਧਨ ਟੁੱਟਹਿ ਨਾਹੀ ਗੁਰਮੁਖ ਮੋਖ ਦਵਾਰਾ ਕਰਮ ਕਰਹਿ ਗੁਰ ਸਬਦ ਨਾ ਪਛਾਨਹਿ ਮਰ ਜਨਮ ਹੈ ਵਾਰੋ ਵਾਰਾ ਹਾਉ ਮੇਰਾ ਜਗ ਪਲ ਚਰਹਿਆ ਭਾਈ ਕੋਇ ਨਾ ਕਿਸ ਹੀ ਕੇਰਾ ਗੁਰਮੁਖ ਮਹਿਲ ਪਾਇਨ ਗੁਣ ਗਾਵਣ ਨੇ ਅਧਿਕਾਰ ਹੋਏ ਬਸੇਰਾ ਐਥੈ ਬੂਝੈ ਸੋ ਆਪ ਪਛਾਨੈ ਹਾਰ ਪ੍ਰਭ ਹੈ ਤਿਸ ਕੇਰਾ ਸਤ ਗੁਰੂ ਸਦਾ ਦਇਆਲ ਹੈ ਭਾਈ ਬਿਨ ਭਾਗਾ ਕੀ ਪਾਈਐ ਇਕ ਨਦਰ ਕਰ ਵੇਖੈ ਸਭ ਉਪਰ ਜੇ ਹਾ ਭਾਉ ਤੇ ਹਾ ਫਾਲ ਪਾਈਐ ਨਾਨਕ ਨਾਮ ਵਸੈ ਮਨ ਅੰਤਰ ਵਿੱਚ ਹੋ ਆਪ ਗਵਾਈਐ ਸੋਰਠ ਮਹਲਾ ਤੀਜਾ ਚਾਉ ਤੁਕੇ ਸੱਚੀ ਭਗਤ ਸਤਗੁਰ ਤੇ ਹੋਵੇ ਸੱਚੀ ਹਿਰਦੈ ਬਾਣੀ ਸਤਗੁਰ ਸੇਵੇ ਸਦਾ ਸੁਖ ਪਾਏ ਹਉਮੈ ਸਬਦਿਸ ਬਾਣੀ ਬਿਨ ਗੁਰ ਬਿਨ ਗੁਰ ਸੱਚੀ ਭਗਤ ਨਾ ਹੋਵੀ ਹੋਰ ਭੁੱਲੀ ਫਿਰੈ ਇਆਣੀ ਮਨਮੁਖ ਫਿਰਹਿ ਸਦਾ ਦੁਖ ਪਾਵਹਿ ਡੂਬ ਮੋਏ ਵਿਨ ਪਾਣੀ ਭਾਈ ਰੇ ਸਦਾ ਰਹੋ ਸਰਣਾਈ ਆਪਣੀ ਨਦਰ ਕਰੇ ਪਾਤ ਰਖੈ ਹਰ ਨਾਮੁ ਦੇਵੜਿਆਈ ਰਹਾਉ ਪੂਰੇ ਗੁਰ ਤੇ ਆਪ ਪਛਾਤਾ ਸਬਦ ਸਚੈ ਵਿਚਾਰਾ ਹਿਰਦੈ ਜਗ ਜੀਵਨ ਸਾਧ ਵਸਿਆ ਤਾਜ ਕਾਮ ਕ੍ਰੋਧ ਅਹੰਕਾਰਾ ਸਦਾ ਹਜੂਰ ਰਵਿਆ ਸਭ ਠਾਈ ਹਿਰਦੈ ਨਾਮ ਅਪਾਰਾ ਜੁਗ ਜੁਗ ਬਾਣੀ ਸਬਦ ਪਛਾਨੀ 나ਉ ਮੀਠਾ ਮਨ ਹੈ ਪਿਆਰਾ ਸਤਗੁਰ ਸੇਵ ਜਨ ਨਾਮ ਪਛਾਤਾ ਸਫਲ ਜਨਮ ਜਗ ਆਇਆ ਹਰ ਰਸ ਚਾਕ ਸਦਾ ਮਨ ਤ੍ਰਿਪਤਿਆ ਗੁਣ ਗਾਵੇ ਗੁਣੀ ਅਗਾਹਾਇ ਕਮਲ ਪ੍ਰਗਾਸ ਸਦਾ ਰੰਗ ਰਾਤਾ ਅਨਹਦ ਸ਼ਬਦ ਵਜਾਇਆ ਤਨ ਮਨ ਨਿਰਮਲ ਨਿਰਮਲ ਬਾਣੀ ਸੱਚੇ ਸਾਚ્ય ਸਮਾਇਆ RAM ਨਾਮ ਕੀ ਗਤ ਕੋਈ ਨਾ ਬੂਝੈ ਗੁਰਮਤਿ ਹਿਰਦੈ ਸਮਾਈ ਗੁਰਮੁਖ ਹੋਵੇ ਸੋ ਮਗ ਪਛਾਣੈ ਹਰ ਹਰ ਰਸ ਰਸਨ ਰਸਾਈ ਜਪ ਤਪ ਸੰਜਮ ਸਭ ਗੁਰ ਤੇ ਹੋਵੈ ਹਿਰਦੈ ਨਾਮ ਵਸਾਈ ਨਾਨਕ ਨਾਮ ਸਮਲਹਿ ਸੇ ਜਨ ਸੋਹਣ ਦਰ ਸਾਚੈ ਪਤ ਪਾਈ ਸੋ ਰਠ ਮਹਲਾ ਤੀਜਾ ਦੋ ਤੁਕੇ ਸਤ ਗੁਰ ਮਿਲਿਆ ਉਲਟੀ ਭਈ ਭਾਈ ਜੀਵਤ ਮਰੈ ਤਾ ਬੂਝ ਪਾਏ ਸੋ ਗੁਰ ਸੋ ਸਿੱਖ ਹੈ ਭਾਈ ਜਿਸ ਜੋਤੀ ਜੋਤ ਮਿਲਾਏ ਮਨ ਰੇ ਹਰ ਹਰ ਸੇ ਤਿਲੇ ਬਲਾਏ ਮਨ ਹਰਿ ਜਪ ਮਿਠਾ ਲਾਗੈ ਭਾਈ ਗੁਰਮੁਖ ਪਾਏ ਹਾਰ ਥਾਏ ਰਹਾਉ ਬੇਨ ਗੋਰ ਪ੍ਰੀਤ ਨਾ ਉਪਜੈ ਭਾਈ ਮਨ ਮੁਖ ਦੂਜੈ ਪਾਏ ਤੋਹ ਕੁ ਟਹਿ ਮਨ ਮੁਖ ਕਰਮ ਕਰਹਿ ਭਾਈ ਪੱਲੈ ਕਿਛੂ ਨਾ ਪਾਏ ਗੁਰ ਮਿਲਿਆ ਨਾਮ ਮਨ ਰਵਿਆ ਭਾਈ ਸਾਚੀ ਪ੍ਰੀਤ ਪਿਆਰ ਸਦਾ ਹਰ ਕੇ ਗੁਣ ਰਵੈ ਭਾਈ ਗੁਰ ਕਾ ਹੇਤ ਅਪਾਰ ਆਇਆ ਸੁ ਪਰਬਾਨ ਹੈ ਭਾਈ ਜੇ ਗੁਰ ਸੇਵਾ ਚਿਤ ਲਾਏ ਨਾਨਕ ਨਾਮ ਹਰ ਪਾਈਐ ਭਾਈ ਗੁਰ ਸਬਦੀ ਮਿਲਾਏ ਸੋਰਠ ਮਹਲਾ ਤੀਜਾ ਘਰ ਪਹਿਲਾ ਤਹੀ ਗੁਣੀ ਤਰੇ ਭਵਨ ਵਿਆਪਿਆ ਭਾਈ ਗੁਰਮੁਖ ਬੂਝ ਬੁਝਾਏ RAM ਨਾਮ ਲਗ ਛੁਟਿਆ ਭਾਈ ਪੂਛੋ ਗਿਆਨੀਆਂ ਜਾਏ ਮਨ ਰੇ ਤ੍ਰੈ ਗੁਣ ਛੋੜ ਚੌਥਾ ਚੇਤ ਲਾਏ ਹਾਰ ਜੀਉ ਤੇਰੇ ਮਾਨਵ ਸਹਿ ਭਾਈ ਸਦਾ ਹਰ ਕੇ ਗੁਣ ਗਾਏ ਰਹਾਉ ਨਾਮੈ ਤੇ ਸਭ ਊਪਜੇ ਭਾਈ ਨਾਏ ਵਿਸਰੈ ਮਰ ਜਾਏ ਅਗਿਆਨੀ ਜਗਤ ਅੰਧ ਹੈ ਭਾਈ ਸੂਤੇ ਗਏ ਮੁਹਾਏ ਗੁਰਮੁਖ ਜਾਗੇ ਸੇ ਉੱਭਰੇ ਭਾਈ ਭਵ ਜਲ ਪਾਰ ਉਤਾਰ ਜਗ ਮਹਿਲਾ ਹਰ ਨਾਮ ਹੈ ਭਾਈ ਹਿਰਦੈ ਰਖਿਆ ਔਰ ਧਾਰ ਗੁਰ ਸਰਣਾਇ ਉੱਭਰੇ ਭਾਈ RAM ਨਾਮ ਲਿਵਲਾਏ ਨਾਨਕ ਨਾਉ ਬੇੜਾ ਨਾਉ ਤੁਲਹੜਾ ਭਾਈ ਜੇਤ ਲਗ ਪਾਰ ਜਾਣ ਪਾਏ ਸੋਰਠਿ ਮਹਲਾ 3 ਜਾ ਘਰ ਪਹਿਲਾ ਸਤਗੁਰ ਸੁਖ ਸਾਗਰ ਜਗ ਅੰਤਰ ਹੋਰਥੈ ਸੁਖ ਨਾਹੀ ਹਉ ਮੈਂ ਜਗਤ ਦੁਖ ਰੋਗ ਵਿਆਪਿਆ ਮਰ ਜਨਮੈ ਰੋਵੈ ਤਾਹੀ ਪ੍ਰਾਣੀ ਸਤਗੁਰ ਸੇਵ ਸੁਖ ਪਾਏ ਸਤਗੁਰ ਸੇਵਹਿ ਤਾ ਸੁਖ ਪਾਵਹਿ ਨਾਹੀ ਤਾ ਜਾਹੇਗਾ ਜਨਮ ਗਵਾਇ ਰਹਾ ਉਤਰੈ ਗੁਣ ਤਾਤ ਬਹੁ ਕਰਮ ਕਮਾਵਹਿ ਹਾਰ ਰਸ ਸਾਧਨਾ ਆਇਆ ਸੰਧਿਆ ਤਰਪਨ ਕਰਹਿ ਗਾਇਤਰੀ ਬਿਨ ਬੂਝੇ ਦੁਖ ਪਾਇਆ ਸਤਗੁਰ ਸੇਵੇ ਸੋਵਟ ਭਾਗੀ ਜਿਸ ਨੂੰ ਆਪ ਮਿਲਾਏ ਹਰ ਰਸ ਪੀ ਜਾਣ ਸਦਾ ਤ੍ਰਿਪਤਾ ਸੇ ਵਿੱਚ ਹੋ ਆਪ ਗਵਾਏ ਇਹੋ जग ਅੰਦਾ ਸਭ ਅੰਧ ਕਮਾਵੇ ਬਿਨ ਗੁਰ ਮਗ ਨਾ ਪਾਏ ਨਾਨਕ ਸਤਗੁਰ ਮਿਲਾਏ ਤਾਂ ਅੱਖੀ ਵੇਖੈ ਕਰੈ ਅੰਦਰ ਸੱਚ ਪਾਏ ਸੋਰਠ ਮਹਲਾ ਤੀਜਾ ਬਿਨ ਸਤਗੁਰ ਸੇਵੇ ਬਹੁਤਾ ਦੁੱਖ ਲਾਗਾ ਜੁਗ ਚਾਰੇ ਪਰਮਾਈ ਹਮ ਦੀਨ ਤੁਮ ਜੁਗ ਜੁਗ ਦਾਤੇ ਸਭ ਦੇ ਦੇਹ 부ਝਾਈ ਹਰ ਜੀਓ ਕਿਰਪਾ ਕਰੋ ਤੁਮ ਪਿਆਰੇ ਸਤਿਗੁਰ ਦਾਤਾ ਮੇਲ ਮਿਲਾਵੋ ਹਰ ਨਾਮ ਦੇਵੋ ਆਧਾਰੇ ਰਹਾਓ ਮਨ ਸਾ ਮਾਰ ਦੁਬਦਾ ਸਹਜ ਸਮਾਣੀ ਪਾਇਆ ਨਾਮ ਅਪਾਰਾ ਹਰ ਰਸ ਚਾਖ ਮਨ ਨਿਰਮਲ ਹੋਵਾ ਕੇਲ ਬਿਖ ਕਾਟਣ ਹਾਰਾ ਸ਼ਬਦ ਮਰਹੋ ਫਿਰ ਜੀਵ ਹੋ ਸਾਧ ਹੀ ਤਾ ਫਿਰ ਮਰਨ ਨਾ ਹੋਈ ਅੰਮ੍ਰਿਤ ਨਾਮ ਸਦਾ ਮਾਨ ਮੀਠਾ ਸਬਦੇ ਪਾਵੇ ਕੋਈ ਦਾਤਾ ਦਾਤ ਰੱਖੀ ਹੱਥ ਆਪਣੇ ਜਿਸ ਭਾਵੇ ਤਿਸ ਦੇਈ ਨਾਨਕ ਨਾਮ ਰਤੇ ਸੁਖ ਪਾਇਆ ਦਰਗਹ ਜਾਪਹਿ ਸੇ ਈਸੋ ਰਠ ਮਹਲਾ ਤੀਜਾ ਸਤਗੁਰ ਸੇਵੇ ਤਾਂ ਸਹਜ ਧੁਨ ਉਪਜੈ ਗਾਤ ਮਤ ਤਦ ਹੀ ਪਾਏ ਹਰ ਕਾ ਨਾਮ ਸੱਚਾ ਮਨ ਵਸਿਆ ਨਾਮੇ ਨਾਮ ਸਮਾਏ ਬੇਨ ਸਤਗੁਰ ਸਭ ਜਗ ਬਉਰਾ ਨਾਮ ਮਨ ਮੁਖ ਅੰਦਾਬਦ ਨਾ ਜਾਣੈ ਝੂਠੇ ਭਰਮ ਭੁਲਾ ਨਾ ਰਹਾ ਉਤਰੈ ਗੁਣ ਮਾਇਆ ਭਰਮ ਭੁਲਾਇਆ ਹਉ ਮੈਂ ਬੰਦਨ ਕਮਾਏ ਜੰਮਣ ਮਰਨ ਸਿਰ ਉਪਰ ਊਭਾ ਉਸ ਗਰਬ ਜੋਨ ਦੁਖ ਪਾਏ ਤ੍ਰੈਗੁਣ ਵਰਤਹਿ ਸਗਲ ਸੰਸਾਰਾ ਹਉ ਮੈਂ ਵਿੱਚ ਪਾਤ ਖੋਈ ਗੁਰਮੁਖ ਹੋਵੈ ਚੌਥਾ ਪਾਦ ਚਿਨ੍ਹ ਆਰਾਮ ਨਾਮ ਸੁਖ ਹੋਈ ਤ੍ਰੈਗੁਣ ਸਭ ਤੇਰੇ ਤੂੰ ਆਪੇ ਕਰਤਾ ਜੋ ਤੂੰ ਕਰਹਿ ਸੋ ਹੋਈ ਨਾਨਕ ਆਰਾਮ ਨਾਮ ਨਿਸਤਾਰਾ ਸਭ ਦੇ ਹਉ ਮੈਂ ਖੋਈ ਸੋਰਠ ਮਹਲਾ ਚੌਥਾ ਘਰ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਆਪੇ ਆਪ ਵਰਤਦਾ ਪਿਆਰਾ ਆਪੇ ਆਪ ਅਪਾ ਹੋ ਬਨਜਾਰਾ ਜਗ ਆਪ ਹੈ ਪਿਆਰਾ ਆਪੇ ਸਾਚਾ ਸਾਹ ਹੋ ਆਪੇ ਬਨਜਵਾ ਪਾਰੀਆ ਪਿਆਰਾ ਆਪੇ ਸੱਚ ਵੇ ਸਾਹ ਹੋ ਜਪ ਮਨ ਹਰ ਹਰ ਨਾਮ ਸਲਾਹ ਗੁਰ ਕਿਰਪਾ ਤੇ ਪਾਈਐ ਪਿਆਰਾ ਅੰਮ੍ਰਿਤ ਅਗਮ ਅਥਾਹ ਰਹਾਉ ਆਪੇ ਸੋਣ ਸਭ ਵੇਖਦਾ ਪਿਆਰਾ ਮੁਖ ਬੋਲੇ ਆਪ ਮੁਹਾ ਹੋ ਆਪੇ ਉਜੜ ਪਾਇਦਾ ਪਿਆਰਾ ਆਪ ਵੇਖਾਲੇ ਰਾਹ ਹੋ ਆਪੇ ਹੀ ਸਭ ਆਪ ਹੈ ਪਿਆਰਾ ਆਪੇ ਵੇ ਪ੍ਰਵਾਹ ਆਪੇ ਆਪ ਉਪਾਏ ਦਾ ਪਿਆਰਾ ਸਿਰ ਆਪੇ ਧੰਡੜਾ ਲਾਹੋ ਆਪ ਕਰਾਏ ਸਾਖਤੀ ਪਿਆਰਾ ਆਪੇ ਆਪ ਮਾਰੇ ਮਰ ਜਾਹੋ ਆਪੇ ਪਤਨ ਪਾਤਨੀ ਪਿਆਰਾ ਆਪੇ ਪਾਰ ਲੰਘਾਹੋ ਆਪੇ ਸਾਗਰ ਬੋਹਿ ਥਾ ਪਿਆਰਾ ਗੁਰਖੇਵਟ ਆਪ ਚਲਾਹੋ ਆਪੇ ਹੀ ਚੜ ਲੰਘਦਾ ਪਿਆਰਾ ਕਰ ਚੋਜ ਵੇਖੈ ਪਾਤਿ ਸਾਹੋ ਆਪੇ ਆਪ ਦਿਆਲ ਹਾ ਦਿਆਲ ਹੈ ਪਿਆਰਾ ਜਨ ਨਾਨਕ ਬਖਸ਼ ਮਿਲਾਹੋ ਸੋਰਠ ਮਹੱਲਾ ਚੌਥਾ ਚੌਥਾ ਆਪੇ ਅੰਡਜ ਜੇ ਰਜ ਸੇਤਜ ਉਤਪੁਜ ਆਪੇ ਖੰਡ ਆਪੇ ਸਭ ਲੋਏ ਆਪੇ ਸੂਤ ਆਪੇ ਬਹੁਮਨੀਆ ਕਰ ਸਕਤੀ ਜਗਤ ਪਰੋਏ ਆਪੇ ਹੀ ਸੂਤ ਧਾਰ ਹੈ ਪਿਆਰਾ ਸੂਤ ਖਿੰਚੇ ਟਹਿ ਢੇਰੀ ਹੋਏ ਮੇਰੇ ਮਨ ਮੈਂ ਹਰ ਬਿਨਾ ਵਰਣਾ ਕੋਏ ਸਤਗੁਰ ਵਿੱਚ ਨਾਮ ਨਿਧਾਨ ਹੈ ਪਿਆਰਾ ਕਰ ਦਇਆ ਅੰਮ੍ਰਿਤ ਮੁਖ ਚੋਏ ਰਹਾਉ ਆਪੇ ਜਾਲ ਥਲ ਸਬਤ ਹੈ ਪਿਆਰਾ ਪ੍ਰਭ ਆਪੇ ਕਰੇ ਸੋ ਹੋਏ ਸਭ ਨਾਰਿ ਜਕ ਸਮਾਹ ਦਾ ਪਿਆਰਾ ਦੂਜਾ ਵਰਨਾ ਕੋਏ ਆਪੇ ਖੇਲ ਖੇਲਾਏ ਦਾ ਪਿਆਰਾ ਆਪੇ ਕਰੇ ਸੋ ਹੋਏ ਆਪੇ ਹੀ ਆਪ ਨਿਰਮਲਾ ਪਿਆਰਾ ਆਪੇ ਨਿਰਮਲ ਸੋਏ ਆਪੇ ਕੀਮਤ ਪਾਏ ਦਾ ਪਿਆਰਾ ਆਪੇ ਕਰੇ ਸੋ ਹੋਏ ਆਪੇ ਅ ਲੱਖ ਨਾਲ ਲਖਿਆ ਪਿਆਰਾ ਆਪ ਲਖਾਵੇ ਸੋ ਆਪੇ ਗਹਿਰ ਗੰਭੀਰ ਹੈ ਪਿਆਰਾ ਤਿਸ ਜੇਵੜਾ ਵਰਨਾ ਕੋਏ ਸਭ ਘਟ ਆਪੇ ਭੋਗ ਵੈ ਪਿਆਰਾ ਵਿੱਚ ਨਾਰੀ ਪੁਰਖ ਸਭ ਸੋਏ ਨਾਨਕ ਗੋਪਤ ਵਰਤ ਦਾ ਪਿਆਰਾ ਗੁਰਮੁਖ ਪ੍ਰਗਟ ਹੋਏ ਸੋਰਠ ਮਹੱਲਾ ਚੌਥਾ ਆਪੇ ਹੀ ਸਭ ਆਪ ਹੈ ਪਿਆਰਾ ਆਪੇ ਥਾ ਪੂ ਥਾ ਪੈ ਆਪੇ ਵੇਖ ਵਿਗਸਦਾ ਪਿਆਰਾ ਕਰ ਝੋਜ ਵੇਖੈ ਪ੍ਰਭ ਆਪੈ ਆਪੇ ਬਾਣ ਤੈਨ ਸਬਤ ਹੈ ਪਿਆਰਾ ਆਪੇ ਗੁਰਮੁਖ ਜਾਪੈ ਜਾਪ ਮਨ ਹਰ ਹਰ ਨਾਮ ਰਾਸ ਧਰਾਪੈ ਅੰਮ੍ਰਿਤ ਨਾਮ ਮਹਾਰਾਸ ਮੀਠਾ ਗੁਰ ਸਬਦੀ ਚਖ ਜਾਪੈ ਰਹਾਉ आपे तीरथ तुलहड़ा प्यारा आप तरह प्रभ आपे जाल आपे जाल दा प्यारा सब जग मछली हर आप भूलना भुलाई प्यारा अवरना दूजा जाप आपे।, <laughs> आपे सिंगी नाद है प्यारा धुन आप बजाय आपे, आपे जोगी पुरख है प्यारा आपे ही तप तप है आपे आप है चेला उपदेश करे प्रभ आपे, आपे नाव जपाए दा प्यारा आपे ही जाप है आपे अमृत आप है प्यारा आपे ही रस आप ਆਪੇ ਆਪ ਸਲਾਹ ਦਾ ਪਿਆਰਾ ਜਨ ਨਾਨਕ ਹਰ ਰਸ ਧਰਾਪੈ ਸੋਰਠ ਮਹੱਲਾ ਚੌਥਾ ਆਪੇ ਕੰਡਾ ਆਪ ਤਰਾਜੀ ਪ੍ਰਭ ਆਪੇ ਤੋਲ ਤੋਲਾਇਆ ਆਪੇ ਸਾਹੋ ਆਪੇ ਮਣਜਾਰਾ ਆਪੇ ਵਣਜ ਕਰਾਇਆ ਆਪੇ ਧਰਤੀ ਸਾਜੀ ਅਣ ਪਿਆਰਾ ਪਿੱਛੇ ਟੰਕ ਚੜਾਇਆ ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ ਹਰ ਹਰ ਨਾਮ ਨਿਧਾਨ ਹੈ ਪਿਆਰਾ ਗੁਰਪੁਰਾ ਮਿੱਠਾ ਲਾਇਆ ਰਹਾਵਾ ਆਪੇ ਧਰਤੀ ਆਪ ਜਲ ਪਿਆਰਾ ਆਪੇ ਕਰੇ ਕਰਾਇਆ ਆਪੇ ਹੁਕਮ ਵਰਤਦਾ ਪਿਆਰਾ ਜਲ ਮਾਟੀ ਬੰਦ ਰਖਾਇਆ ਆਪੇ ਹੀ ਭਉ ਪਾਇਦਾ ਪਿਆਰਾ ਬੰਨ ਬੱਕਰੀ ਸੀ ਹੋ ਹਡਾਇਆ ਆਪੇ ਕਾਸਟ ਆਪ ਹਰ ਪਿਆਰਾ ਵਿੱਚ ਕਾਸਟ ਅਗਣ ਰਖਾਇਆ ਆਪੇ ਹੀ ਆਪ ਵਰਤਦਾ ਪਿਆਰਾ ਭੈ ਅਗਣ ਨਾ ਸਕੈ ਚਲਾਇਆ ਆਪੇ ਮਾਰ ਜੀ ਵਾਇਦਾ ਪਿਆਰਾ ਸਾਹ ਲੈਦੇ ਸਭ ਲਵਾਇਆ ਆਪੇ ਤਾਨ ਦੀ ਬਾਣ ਹੈ ਪਿਆਰਾ ਆਪੇ ਕਾਰ ਲਾਇਆ ਗੇਲ ਆਪ ਚਲਾਏ ਤੇਉ ਚੱਲੀ ਆ ਪਿਆਰੇ ਜਿਉ ਹਾਰ ਪ੍ਰਭ ਮੇਰੇ ਪਾਇਆ ਆਪੇ ਜੰਤ ਜੰਤ ਹੈ ਪਿਆਰਾ ਜਨ ਨਾਨਕ ਵਜਹਿ ਵਜਾਇਆ ਸੋਰਠ ਮਹਲਾ ਚੌਥਾ ਆਪੇ ਸ੍ਰੇਸ਼ਟਉ ਪਾਇਦਾ ਪਿਆਰਾ ਕਰ ਸੂਰਜ ਚੰਦ ਚਾਨਾਨ ਆਪ ਨਿਤਾਣਿਆ ਤਾਨ ਹੈ ਪਿਆਰਾ ਆਪ ਨਿਮਾਨਿਆ ਮਾਨ ਆਪ ਦਇਆ ਕਰ ਰੱਖਦਾ ਪਿਆਰਾ ਆਪੇ ਸੁਗੜ ਸੁਜਾਨ ਮੇਰੇ ਮਾਨ ਜਪ ਰਾਮ ਨਾਮ ਨੀ